दोस्तों एक होर खास रिपोर्ट लैके हाजिर हाँ चैनल रितेश लखी अनप्लग दे विच। इस प्रोग्राम दे फॉर्मेट दे विच थोड़ा जा बदलाव कुछ कुछ एपीसोड्स दे विच मैं कीता है, कुछ खास मेहमानों नू लैके भी थोड़े मुखातिब होना शुरू करता है। सो अज उसी लड़ी दे विच एक बहुत ही खास मेहमान नू थोड़े नाल मिलवावांगा, लेकिन इस तो पहला कि मैं उन्हां उस मेहमान मैनू लगता भी जिहड़े जिन्ने भी व्यूअर्स ते सबसक्राइबरस इस चैनल दे नाल जुड़े हुए ने उन्हां नू बहुत ही शिद्दत दे नाल उस मेहमान दा इंतजार या उस दे नाल गलबात करन दा जिहड़ा मैनू भी सुभाग मिलिया है उसका इंतजार जरूर रहा होएगा। लेकिन मैं थोड़ा दसना चाहवागा भी अज तो तकरीबन एक डेढ़ महीना पहला कुछ ऐसे वीडियोज़ मैं बनाए से जिस विच कि निहंग अजीत सिंह पूले ते उसकी ज्यादतियाँ उत्ते एक विस्तार दे नाल दो या तीन रिपोर्ट्स दित्तियां। उस तो बाद गुरनाम बंडाला दे एक झूठे मुकाबले जिस विच कि सुखपाल सिंह नाँ दे एक नौजवान दे मारे जाण या उसनू मार के उसनू गुरनाम बंडाला दिखाए जाण दी कथित जिहड़ी वारदात सी उसके उत्ते भी एक वीडियो बनिया। इस सारे वीडियोज़ नूं बहुत ज़्यादा तुसीं चंगा हुंगारा दित्ता, रिस्पोंस दित्ता। उस तो बाद एक जरूरत भी महसूस हुई भी मैं तो वीडियोज़ दे विच सारी जानकारी थोड़े नाल साझी कर ही रहा हाँ, लेकिन इस पूरे मामले के जिहड़े मेन क्रूसेडर सन जो कि मुख्य लड़ाई जिहड़े लोगों ने लड़ी क्यों ना उन्हां नूं थोड़े सामने उन्हां नूं थोड़े मुखातिब कराया जाए। सो अज उसी लड़ी दे विच मैं जिस मेहमान नूं लैके हाजिर होया उन्हां दा नाँ है कर्नल गुरबीर इंदर सिंह संधू, कर्नल GS संधू जिन्हां दा जिक्र मैं तमाम वीडियोज़ दे विच कीता। अजीत सिंह पूले दे खिलाफ लड़ाई चुकन वाला जे एक इकलौता कोई शख्स है, असल क्रूसेडर है, तो वह कर्नल गुरबीर सिंह संधू है जो कि अज साडे नाल जुड़ रहे हैगे ने। बहुत बहुत स्वागत है संधू साहब साडे इस शो दे विच, साडे इस प्रोग्राम दे विच ते चैनल रितेश लखी अनप्लग दे विच। दर्शकों नूं दस दिए भी अजीत सिंह पूले ते गुरनाम बंडाला जिहड़ा फेक एनकाउंटर मामला सी दोवां ते अज गल करांगे। कर्नल साहब मैनूं सब तो पहलां तां थोड़े तो यही सवाल या यही जानकारी हासिल करनी है कि इस लड़ाई की शुरुआत कितों हुई, तुसी अजीत सिंह पूले या उसकी दहशत के खिलाफ जिहड़ी आवाज़ चुकन का तैयार किया उसकी शुरुआती पड़ाव बारे सानू जानकारी दो। 2003 नवंबर च मैं पूले पिंड गया जिथे 14 फौजी सी कि उन्हां नू अवेयर करन लई कि एक आर्मी की हैल्थ स्कीम आई है ECHS उहदे मैंबर बनो, उहदा फायदा बड़ा होएगा तुहानूं वी, तुहाडे माता पिता नूं वी, बच्चियां नूं वी, पैसे थोड़े ही लगते ने। तो उत्थे जो चाह पियाई उन्हां 14 बंदियां ने फौजी एक्स सर्विसमैन, उन्हां च कैप्टन सुखदेव सिंह सी, अनफॉर्चुनेटली डैथ हो गई पिछे जे। उन्हां कहा जी असीं बड़े दुखी हाँ, ये तो हैल्थ स्कीम तो अलावा सानू तो रात नूं नींद नहीं आउंदी। मैं आख्या क्यों बई, कहिंदे जे निहंग अजीत सिंह पूले बारे सुनिया। मैं आख्या माड़ा मोटा सुनिया, कुछ ज़्यादा नहीं। आखिर नाल दा साडा गुरद्वारा जिहड़ा भाई तारू सिंह पूले दा, उहनां दे जिथे ओह मझां चारदे सी, डंगर चारदे सी, उत्थे बणिया है। और वह 30 एकड़ जमीन है उन्हें ऑक्यूपाई कर ली है कब्जे च, उहदे पंचायत दी 22 एकड़। बड़ी दहशत फैलाई है, तो गुरुद्वारे का मालिक बन बैठा है, कोई लेडी नहीं जाती उत्थे मत्था टेकन। तो इस करके असी पिंड दे विच अपना एक गुरद्वारा बनाना चाहते सी, ते उहदे लई मिस्त्री सद्दिया, पैसे इकट्ठे किए, लोहे आया। अगले दिन झाड़ बिछाउणा सी छत दा, उन्हें साडा मिस्त्री किडनैप कर लिया। रात नूं रजिया शराब दा आया, तो नागो शर्मा उहनूं लै गया, उहदा पता नहीं कोई। तो मैं क्या भाई पुलिस कोल जाओ, और कुटिया उन्हूं बड़ा, एक होर लेबर नूं कुटिया कि खबरदार तुसीं गुरद्वारे की कोई दिहाड़ी की या बनाया। तो वो मैं आख्या तलाश करो थाने, थाने मैं रिपोर्ट की, थाने वाले एक्चुअली उहदियां FIR दर्ज नहीं सी करदे। आम कहिंदे सी जी ये पुलिस अफसर है, इहनूं क्योंकि मिलीटेंट मतलब बदमाश आदमी सी, लुधियाणे च इहने इरादा कतन दा भी इत्थे मुकदमा सीगा। उत्थों पुलिस ने इहनूं भगौड़ा करके बाबे कान सिंह कोल भेजता सी, इत्थे जिहड़ा तरना दल दे नंबर 2 सीगे, उहनां दी कार चलाउंदा सी, पढ़िया लिखिया सी, पेपर पढ़ छड्दा सी। ते इह बल्कि हजूर साहब जांदियां राह 'च वी कोई गुरद्वारे वगैरह लुट्टे, ते कहिंदे बड़े दुखी हाँ, कोई जनानी नहीं सेफ, कोई मत्था टेकन नहीं जाती। मैं क्या चंगा जदों अगह कोई केस होया दस्यो। ये भी केस चुकया,
ਬੜੀ ਜਦੋਜਹਿਦ ਕੀਤੀ, ਧਰਨਾਵਾਂ ਲਾਈਆਂ ਭਿੱਖੀ ਵਿੰਡ ਥਾਣੇ ਅੱਗੇ, ਮੈਂ ਵੀ ਜਾਂਦਾ ਰਿਹਾ। ਫਿਰ ਉੱਥੇ ਇੱਕ ਨਰਿੰਦਰ ਭਾਰਗਵਾ SSP ਸੀਗੇ, ਉਹਨਾਂ ਨੇ, ਉਹ ਅੱਛੇ IPS ਨਹੀਂ ਹੈਗੇ ਸ਼ਾਇਦ, DIG ਨੇ ਅੱਜ ਕੱਲ੍ਹ ਜਾਂ ਕਿੱਥੇ ਨੇ, ਉਹਨਾਂ ਫਿਰ ਇਵੈਂਚੁਅਲੀ ਸਮਝ ਗਏ ਗੱਲ, ਕੇਸ ਦਰਜ ਕੀਤਾ। ਅਤੇ ਅਗਲੇ ਦਿਨ ਹੀ ਪੂਲਾ ਆਪਣੇ ਜਿਹੜਾ ਇਹਦਾ ਹੈੱਡਕੁਆਰਟਰ ਬਣਾਇਆ ਸੀਗਾ ਉੱਥੋਂ ਚੰਡੀਗੜ੍ਹ 39C 'ਚ ਵੀ ਇਸੇ ਤਰ੍ਹਾਂ ਇਹਨੂੰ ਕਬਜ਼ਾ ਕਰਾਇਆ ਸੀ ਗੁਰੂ ਘਰ 'ਤੇ, 9 acres ਜ਼ਮੀਨ 39C 'ਚ। ਉਹ ਦੇਣ ਸੀਗੀ ਸਮੇਤ ਸਿੰਘ ਸੈਨੀ ਦੀ, ਪੁਲਿਸ ਅਫਸਰ ਸਮੇਤ ਸਿੰਘ ਸੈਨੀ ਦੀ। ਇਹ ਇੱਥੇ ਆ ਗਿਆ, ਮੈਂ ਫੌਜੀ ਫਿਰ ਇਕੱਠੇ ਕੀਤੇ, ਮੈਂ ਕਿਹਾ ਤਕੜੇ ਹੋ ਜਾਓ ਹੁਣ, ਜਥੇਬੰਦੀ ਬਣਾਓ। ਇਹ ਡਰ ਗਿਆ। ਅਤੇ ਫਿਰ ਅਸੀਂ ਮਾਝਾ ਇੱਕ ਸਰਵਿਸਮੈਨ ਹਿਊਮਨ ਰਾਈਟਸ ਫਰੰਟ ਬਣਾਇਆ, ਜਿਹਦਾ ਮੈਂ ਚੇਅਰਮੈਨ ਸੀ। ਫੌਜੀ ਨਾਲ ਰਲਾਏ, ਗੱਡੀ ਕੋਲਸ ਲਈ, ਅਤੇ ਇਹਦੇ ਖੁਰੇ ਕੱਢਣੇ ਸ਼ੁਰੂ ਕੀਤੇ ਵੀ ਕੇਸ ਲੱਭੀਏ, ਇਹਦੇ ਕੋਲ ਪੁਰਾਣੇ ਕੋਈ FIR, ਅਤੇ ਇਹਨੂੰ ਪੁਲਿਸ ਦੇ ਸ਼ਿਕੰਜੇ 'ਚ ਫਸਾਈਏ। ਕਰਨਲ ਸਾਹਿਬ, ਇਹ ਵੀ ਮੈਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਾਂਗਾ ਵੀ ਜਿਹੜੇ ਸ਼ੁਰੂਆਤੀ ਦੌਰ ਦੇ ਕੁਛ ਕੇਸਿਸ ਸਾਹਮਣੇ ਆਏ, ਕਿਵੇਂ ਇਹ ਕੇਸ ਨਿਕਲਣੇ ਸ਼ੁਰੂ ਹੋਏ? ਤੁਸੀਂ ਜਾਂਚ ਪੜਤਾਲ ਸ਼ੁਰੂ ਕੀਤੀ ਸੀ, ਲੇਕਿਨ ਲੋਕ ਆਪਣੇ ਆਪ ਆਉਣੇ ਸ਼ੁਰੂ ਹੋਏ ਜਾਂ ਤੁਸੀਂ ਘੋਖਣੇ ਸ਼ੁਰੂ ਕੀਤੇ? ਮੈਨੂੰ ਲੱਗਦਾ ਤੁਸੀਂ ਗਹਿਰਾਈ ਦੇ ਵਿੱਚ ਕਾਫੀ ਜਾ ਕੇ ਉਹ ਲੋਕਾਂ ਨੂੰ ਲੱਭਿਆ, ਐਸੇ ਜਿਹੜੇ ਵਿਕਟਮ ਸਨ, ਜੋ ਪੀੜਿਤ ਸਨ ਅਜੀਤ ਸਿੰਘ ਪੂਲੇ ਦੇ, ਉਹਨਾਂ ਨੂੰ ਤਲਾਸ਼ਿਆ। ਉਹਦੇ ਬਾਰੇ ਦੱਸੋ, ਸ਼ੁਰੂਆਤੀ ਫੇਸ ਦੇ ਵਿੱਚ ਜਿਹੜੀ ਕੇਸ ਤੁਹਾਨੂੰ ਮਿਲਣੇ ਸ਼ੁਰੂ ਹੋਏ, ਉਹ ਕਿਵੇਂ ਸਾਹਮਣੇ ਆਏ? ਇੱਕ ਸਾਨੂੰ ਕੇਸ ਮਿਲ ਗਿਆ ਨਾ, ਇਹਨੇ ਬੰਗੇ ਕੋਲ ਬਹਿਰਾਮ ਪਿੰਡ 'ਚ ਇੱਕ ਦਰਗਾਹ 'ਤੇ ਕਿਸੇ ਨੂੰ ਲੁੱਟਿਆ ਸੀ, ਅਤੇ ਉੱਥੇ ਆਪਣਾ ਹੀ ਇੱਕ ਬੰਦੇ ਨੂੰ, ਉਹ ਵੀ SSP ਉਦੋਂ ਪੁਰਮਨਾਰ ਜੰਗਲਾ ਉਮਰਾ ਨੰਗਲ ਪਟਿਆਲੇ ਦਾ ਸੀ। ਇਹ ਬਾਬੇ ਪੂਲੇ ਦੇ ਬੜਾ ਗੋਡੀ ਹੱਥ ਲਾਉਂਦਾ ਸੀ, ਅਤੇ ਇੱਕ ਨਿਹੰਗ ਚਲਾ ਗਿਆ ਉੱਥੇ। ਉਹਨੂੰ ਬਾਬੇ ਕਹਿੰਦਾ ਕਿ ਮੈਂ ਪੂਲੇ ਸਾਹਿਬ ਦੇ ਡੇਰੇ 'ਚ ਵੀ ਰਿਹਾ ਹੈ ਔਰ ਸੇਵਾ ਉੱਥੇ ਵੀ ਕਰਦਾ, ਮੈਨੂੰ ਗਰੀਬੀ ਹੈ, ਮੈਨੂੰ ਕੋਈ ਖੰਡ ਪਾਠੀ ਦਾ ਗੁਰਦੁਆਰੇ ਕਿਸੇ 'ਚ ਰਖਾ ਦਿਓ ਪਾਠੀ ਦੇ ਤੌਰ 'ਤੇ। ਉਹਨੇ ਪੂਲੇ ਨੂੰ ਟੈਲੀਫੋਨ ਕਰਤਾ, ਇਹਨੇ ਕਿਹਾ ਮੇਰਾ ਹੀ ਸ਼ਿਕਾਰ ਆ ਉਹ, ਅਤੇ ਮੇਰੇ ਕੋਲ ਭੇਜ ਦਿਓ। ਉਹਨੇ ਚਿੱਟੀ ਜੀਪ ਬਗੈਰ ਨੰਬਰ ਤੋਂ 39C 'ਚ ਭੇਜਤੀ, ਅਤੇ ਇੱਥੋਂ ਉਹਨੇ ਉਹਦੀਆਂ ਲੱਤਾਂ ਭੰਨੀਆਂ। ਇਹਦੇ ਵਿਟਨੈਸ ਹੈਗੇ ਮੇਰੇ ਕੋਲ ਆ ਗਏ ਫਿਰ, ਕਿ ਅਸੀਂ ਵੇਖਿਆ ਉਹ ਪੂਲੇ ਦੇ ਹੀ ਬੰਦੇ ਫੈਸਲਾ ਕਰਾਉਣ ਆਏ ਸੀ ਨਿਹੰਗ ਤੋਂ, ਕੋਈ ਪਾਣੀ ਦਾ ਰੌਲਾ ਸੀ ਪਿੰਡ 'ਚ, ਉਹ ਸਰਪੰਚ ਵੀ ਸੀ ਧੱਕੇ ਨਾਲ ਬਣਿਆ ਪੂਲੇ ਪਿੰਡ ਦਾ, ਜਿਹੜਾ ਕਿ ਜੱਦੀ ਪਿੰਡ ਸੀ ਭਾਈ ਤਾਰੂ ਸਿੰਘ ਸ਼ਹੀਦਾਂ ਦਾ। ਸੋ ਉੱਥੋਂ ਇਹਨੂੰ ਲੈ ਗਏ ਸ਼ਾਮ ਨੂੰ ਲੇਟ ਗੱਡੀ 'ਚ ਜੀਪ 'ਚ, ਅਤੇ ਬਹਿਰਾਮ ਜਾ ਕੇ ਉੱਥੇ ਮਜ਼ਾਰ ਦੀ ਤਰੇਖ ਸੀ, ਇੱਕ ਤਰੇਕਾਂ ਸੀ ਉਹਨਾਂ ਨਾਲ ਆਪਣੇ ਪਰਨਿਆਂ ਨਾਲ ਬੰਨ੍ਹ ਕੇ, ਅਤੇ ਇਹਨੂੰ ਇਹਦਾ ਗਲ ਵੱਢਤਾ ਤਕਰੀਬਨ ਅੱਧਾ, ਅਤੇ ਜਿਹੜਾ ਬਹਿਰਾਮ ਉਹਦਾ ਮਜ਼ਾਰ ਦਾ ਰਖਵਾਲਾ ਸੀ ਉਹਨੂੰ ਭਜਾਤਾ, ਛੋਟੀ ਬਹੁਤ ਗੋਲ ਖੋੜੀਆਂ ਉਹ ਵੀ ਚੁੱਕ ਕੇ ਲੈ ਗਏ ਸਦੂਖੜੀ। ਸੋ ਇਸ ਤਰ੍ਹਾਂ ਕਰਕੇ ਪੂਲੇ ਨਾਲ ਜਦੋਂ ਜਦ ਸ਼ੁਰੂ ਹੋ ਗਿਆ। ਕਰਨਲ ਸਾਹਿਬ, ਜਿਹੜਾ ਬਹਿਰਾਮ ਵਾਲਾ ਕੇਸ ਸੀ ਨਵਾਂ ਸ਼ਹਿਰ ਦਾ, ਜਿੱਥੇ ਕਿ ਇੱਕ ਸਿੰਘ ਨੂੰ ਮਾਰਤਾ ਗਿਆ ਸੀਗਾ, ਮਜ਼ਾਰ ਦੇ ਵਿੱਚ ਇਹ ਮਰਡਰ ਹੋਇਆ ਦੱਸਿਆ ਜਾਂਦਾ ਹੈ, ਉਸਦੇ ਕੇਸ ਦੇ ਵਿੱਚ ਹੀ ਬਾਅਦ ਵਿੱਚ ਅਜੀਤ ਸਿੰਘ ਪੂਲਾ ਪਹਿਲੀ ਵਾਰ ਸ਼ਾਇਦ ਜੇਲ੍ਹ ਵੀ ਗਿਆ, ਉਹਦੇ ਬਾਰੇ ਜਾਣਕਾਰੀ ਦਿਓ ਵੀ ਉਹ ਮਾਮਲਾ ਕੀ ਸੀ ਅਤੇ ਉਹਦੇ ਵਿੱਚ ਕੀ ਕੁਛ ਘਟਨਾਕ੍ਰਮ ਰਿਹਾ? ਬਹੁਤ ਹੱਥ ਚੱਕੀ ਸੀ, ਮੈਂ ਕਿਹਾ ਇਹ ਅੱਜ ਕੱਲ੍ਹ ਜ਼ਮਾਨੇ 'ਚ ਨਾ ਪੁਲਿਸ ਕੋਈ ਕਦਮ ਉਠਾਵੇ ਅਤੇ ਪਬਲਿਕ ਨੂੰ ਹੀ ਅੱਗੇ ਆਉਣਾ ਪੈਣਾ, ਅਤੇ ਐਕਸ ਸਰਵਿਸਮੈਨ ਨਾਲੋਂ ਕੋਈ ਬਾਡੀ ਬੈਟਰ ਨਹੀਂ ਹੈਗੀ। ਸੋ ਉਹ ਅਸੀਂ ਪੇਪਰਾਂ ਛਾਪਿਆ, ਦੋ ਜਿਹੜੇ ਪੂਲੇ ਦੇ ਗੁਆਰਡ ਸੀ ਪਿਆਰਾ ਸਿੰਘ ਅਤੇ ਇੱਕ ਹੋਰ ਜ਼ਿਮੀਂਦਾਰ, ਉੱਥੇ ਫੈਸਲੇ ਲਈ ਆਏ ਸੀ, ਉਹਨਾਂ ਕਿਹਾ ਮਾਰਦਾ ਤਾਂ ਨਹੀਂ ਦੇਖਿਆ ਅਸੀਂ ਬਹਿਰਾਮ, ਪਰ ਉੱਥੇ ਲੱਤਾਂ ਭੰਨਦਾ ਦੇਖਿਆ ਔਰ ਉਹਨੂੰ ਬੰਨ੍ਹ ਛੱਡਿਆ ਸੀਗਾ ਉਸ ਸੁਖਦੇਵ ਨਿਹੰਗ ਸੀ ਸ਼ਾਇਦ, ਨਾ ਹੁਣ ਪੱਕਾ ਯਾਦ ਨਹੀਂ। ਸੋ ਇੱਥੋਂ ਗੱਲ ਸ਼ੁਰੂ ਹੋਈ। ਫਿਰ ਅਸੀਂ ਸਦੀਕੀ ਐਕਸ ਸਰਵਿਸਮੈਨ DGP ਸੀਗੇ, ਉਹਨਾਂ ਕੋਲ ਮੈਂ ਆਇਆ, ਉਹਨਾਂ ਨੂੰ ਦੱਸੀ ਗੱਲ, ਉਹਨਾਂ ਨੇ ਇੱਥੇ ਇੱਕ SSP ਨੀਰਜਾ ਸੀਗੀ ਲੇਡੀ, ਪਤਾ ਨਹੀਂ ਹੁਣ ਕਿੱਥੇ ਨੇ, ਉਹਨਾਂ ਨੇ ਕਹਿ ਤਾ ਜਿਹੜੇ ਇੰਸਪੈਕਟਰ ਨੇ ਇਨਕੁਆਇਰੀ ਕੀਤੀ ਨਾ,
ਇਹ ਚਾਹੁੰਦੇ ਸੀ ਪੂਲਾ ਕਿ ਇਹਦਾ ਜਿਹੜਾ ਪੀਏ ਛੱਡ ਕੇ ਆਇਆ ਗੜਵਾਈ, ਗੜਵਾਈ ਕਹਿੰਦਾ ਸੀ ਉਹਨੂੰ ਸਵਰਨਜੀਤ ਸਿੰਘ, ਉਹ ਲਾਗੇ ਦਾ ਹੀ ਸੀ ਬੰਗੇ ਬੰਗੇ ਦਾ, ਅਤੇ ਬਹਿਰਾਮ 'ਤੇ ਬੰਦਾ ਮਾਰ ਕੇ ਕਹੀਏ ਵੀ ਉਹਨੇ ਸ਼ਾਇਦ ਮਾਰਿਆ ਤਾਂ ਕਿ ਉਹਦੇ 'ਤੇ ਕਤਲ ਪੈ ਜਾਵੇ ਅਤੇ ਅੰਦਰ ਹੋ ਜਾਵੇ। ਉਹਨੇ ਸਾਨੂੰ ਮੈਨੂੰ ਕਹਿੰਦਾ ਮੇਰੀ ਮਦਦ ਕਰਿਓ, ਪਰ ਰਾਈਫਲਾਂ ਦੇ ਬੱਟ ਨੰਬਰ ਦਿੱਤੇ ਜਿਹੜੇ ਪੁਲਿਸ ਅਫਸਰਾਂ SSP ਲੈਵਲ ਦੀਆਂ ਮਿਲੀਟੈਂਟਸੀ ਵੇਲੇ ਮਿਲੀਟੈਂਟਸ ਤੋਂ ਜ਼ਬਤ ਕੀਤੇ ਸੀ ਉਹ ਦਿੱਤੇ। ਇਹਦੇ ਕੋਲ 37 ਹਥਿਆਰ ਸੀਗੇ। ਤਦੀ ਦੇ ਦਾ ਜਿਹੜਾ ਕਾਫਲਾ ਸੀ ਕੈਰਵਾਨ, ਉਹ ਕਈ ਗੱਡੀਆਂ ਦਾ ਹੁੰਦਾ ਸੀ, ਚੀਫ ਮਿਨਿਸਟਰ ਨਾਲ ਵੱਡਾ ਹੁੰਦਾ ਸੀ, 8-9 ਗੱਡੀਆਂ LMGs ਉੱਤੇ ਤਾਣ ਲੈਂਦਾ ਸੀ ਅਤੇ ਹੂਟਰ ਵਜਾਉਂਦਾ, ਜਿਹੜਾ ਪੈਟਰੋਲ ਪੰਪ ਆਏ ਉੱਤੋਂ ਤੇਲ ਪਵਾਉਂਦਾ, ਕੋਈ ਪੈਸੇ ਨਹੀਂ ਸੀ ਦਿੰਦਾ। ਇਹ ਤਾਂ ਪੰਜਾਬ 'ਚ ਦਹਿਸ਼ਤ ਬਣਿਆ ਸੀ ਔਰ ਬਣਾਇਆ ਪੁਲਿਸ ਨਹੀਂ ਸੀ। ਸੋ ਮੈਂ ਆਖਿਆ ਵੀ ਇਹਦੇ ਖਿਲਾਫ ਲੜਨਾ ਪੈਣਾ, ਜ਼ੁਲਮ ਆਏ, ਅਤੇ ਫਿਰ ਅਸੀਂ ਇਹ ਹਾਈਲਾਈਟ ਕੀਤੇ। ਕਰਨਲ ਸਾਹਿਬ, ਇੰਨੇ ਕੇਸ ਖੁੱਲ੍ਹਣ ਤੋਂ ਬਾਅਦ ਅੱਗੇ ਦੀ ਕਾਰਵਾਈ ਕੀ ਪੈਂਦੀ ਨਜ਼ਰ ਆਈ, ਕਿਉਂਕਿ ਉਹ ਪੋਲੀਟੀਕਲ ਜਾਂ ਕੋਈ ਐਸਾ ਸਿਆਸੀ ਦਬਾਅ ਵੀ ਇਹ ਮਾਮਲਿਆਂ ਦੇ ਵਿੱਚ ਸਾਹਮਣੇ ਆਇਆ, ਕਿਉਂਕਿ ਅਜੀਤ ਸਿੰਘ ਪੂਲਾ ਦੇ ਖਿਲਾਫ ਇਹ ਮਾਮਲੇ ਉਸ ਵਕਤ ਪਹਿਲੀ ਵਾਰੀ ਤੁਸੀਂ ਚੁੱਕੇ ਸੀ ਜਾਂ ਉੱਠਣੇ ਸ਼ੁਰੂ ਹੋਏ ਸਨ, ਅਤੇ ਉਹਦੇ ਪਿੱਛੇ ਬਹੁਤ ਰਸੂਖਦਾਰ ਜਿਹੜਾ ਪੁਲਿਸ ਦੀ ਲੌਬੀ ਖੜੀ ਸੀ। ਸੋ ਉਸ ਹਾਲਾਤ ਦੇ ਵਿੱਚ ਤੁਹਾਡੀਆਂ ਹੋਰ ਚੁਣੌਤੀਆਂ ਕੀ ਰਹੀਆਂ? ਇਵੈਂਚੁਅਲੀ ਤਰਨ ਤਾਰਨ ਪੁਲਿਸ ਨੇ ਉਹ ਨਰਿੰਦਰ ਭਾਰਗਵੇ ਨੇ ਇਹਨੂੰ ਚੁੱਕਿਆ ਕਿਡਨੈਪਿੰਗ ਕੇਸ 'ਚ। ਪਰ ਹੈਰਾਨਗੀ ਦੀ ਗੱਲ ਹੈ, ਉੱਤੋਂ ਅਮਰਿੰਦਰ ਸਿੰਘ ਹੀ ਸੀ ਕੈਪਟਨ ਚੀਫ ਮਿਨਿਸਟਰ। ਮਈ ਦਾ ਮਹੀਨਾ ਸੀ ਸ਼ਾਇਦ, ਇਲੈਕਸ਼ਨਾਂ ਡਿਊ ਸੀ ਪਾਰਲੀਮੈਂਟ ਦੀਆਂ, ਚਾਰ ਦੀ ਗੱਲ ਹੈ ਸ਼ਾਇਦ। ਸੋ MP ਮਿਨਿਸਟਰ ਚਲੇ ਗਏ, ਜਿਹੜੇ ਇਹਦੇ ਯਾਰ ਸੀ ਬਿਰਦੀ, ਜਿਹੜਾ ਉਹਨਾਂ ਕੀ ਨਾਂ ਸੀ, ਲੁਧਿਆਣੇ ਦਾ ਮਿਨਿਸਟਰ ਸੀ ਇੱਕ, ਬੀਰਮੀ, ਬਲਜੀਤ ਸਿੰਘ ਬੀਰਮੀ, ਹਾਂ ਬੀਰਮੀ ਬੀਰਮੀ ਬੀਰਦੀ, ਹੋਰ ਲਾਲ ਸਿੰਘ, ਹੋਰ ਕਈ ਕਿ ਦੇਖੋ ਇਲੈਕਸ਼ਨਾਂ ਨੇ ਅਤੇ ਤਾਂ ਵੋਟਾਂ ਨਹੀਂ ਪੈਣੀਆਂ ਨਿਹੰਗਾਂ ਦੀਆਂ ਸਾਨੂੰ, ਅਤੇ ਤੁਸੀਂ ਇਹਨੂੰ ਛਡਾ ਦਿਓ ਇਹਨੂੰ ਵਾਲੀ। ਉਹਨਾਂ ਫਿਰ ਆਰਡਰ ਦੇ ਤੇ, ਫਿਰ ਅਗਲਿਆ ਇਹਨੇ ਕਿਹਾ ਮੈਨੂੰ ਹਾਰਟ 'ਚ ਪੀੜ ਆ, ਅਤੇ ਉਹਨਾਂ ਮੈਜਿਸਟਰੇਟ ਪੱਟੀ ਨੇ ਉਦਣ ਹੀ ਛੱਡਤਾ। ਇਹ ਫਿਰ ਜਕਾਰੇ ਛੱਡਦਾ, ਹਾਰਨ ਹੂਟਣ ਮਾਰਦਾ, ਪੂਲੇ 'ਚ ਆ ਗਿਆ, ਇਹਨੇ ਕਾਫਲਾ ਪਿੰਡ ਥਾਣੀ ਕੱਢਿਆ। ਮੈਨੂੰ ਡਰਾਉਂਦਾ ਸੀ, ਪਉ ਪਿੰਡ 'ਤੇ ਨਹੀਂ ਆਇਆ, ਮੇਰਾ ਪਿੰਡ 3 ਕਿਲੋਮੀਟਰ ਹੈ ਪਿੰਡ ਪੂਲੇ ਤੋਂ। ਸੋ ਐਨੀਵੇ ਅਸੀਂ ਬੜੇ ਮਾਯੂਸ ਹੋਏ, ਅਤੇ ਫਿਰ ਅਸੀਂ ਉਹ ਕੇਸ ਹਾਈਲਾਈਟ ਕੀਤਾ ਜਿਹੜਾ ਬਹਿਰਾਮ ਮਰਡਰ ਹੋਇਆ ਸੀ। ਉਹ ਫਿਰ ਸਦੀਕੀ ਨੇ ਇਨਕੁਆਇਰੀ ਲੈ, ਫਾਰੂਕ SSP ਸੀਗੇ, ਫਾਰੂਕ ਨਵਾਂਸ਼ਹਿਰ, ਉਹਨਾਂ ਇੱਕ DSP ਦੀ ਡਿਊਟੀ ਲਾਈ, ਉਹਨਾਂ ਇਨਕੁਆਇਰੀ ਕੀਤੀ, ਫਾਈਲ ਕੱਢੀ, ਉਹਦੇ 'ਚ ਉਹਨਾਂ ਬਲੇਮ ਕੀਤਾ ਕਿ ਪੂਲੇ ਨੇ ਅੰਗ 'ਤੇ ਸ਼ੱਕ ਹੈ। ਇਹਦੀ ਫਿਰ ਗ੍ਰਿਫਤਾਰੀ ਹੋਈ, ਇੱਕ ਉਹ ਜੂਏ ਛਾੜਦੇ ਨੇ ਫਾਇਰ ਕੀਤਾ ਸੀ ਲੁਧਿਆਣੇ, ਉੱਥੋਂ ਦਾ ਭਗੌੜਾ ਕੇਪ 302 ਦਾ ਹੁੰਦਾ, ਉੱਥੇ ਭਗੌੜਾ ਸੀ, ਉਹ ਵੀ ਪਾ ਤਾ। ਸੋ ਇਸ ਤਰ੍ਹਾਂ ਕਰਕੇ ਇਹਦੇ 'ਤੇ 2 ਕੇਸ। ਕਰਨਲ ਸਾਹਿਬ, ਜਿੰਨੇ ਵੀ ਕੇਸ ਤੁਸੀਂ ਘੋਖੇ ਐਗਜ਼ਾਮਿਨ ਕੀਤੇ, ਬਹੁਤ ਸੇ ਲੋਕ ਤੁਹਾਡੇ ਸਾਹਮਣੇ ਉੱਭਰ ਕੇ ਵੀ ਆਏ, ਇਹ ਜਿਹੜਾ ਮੋਡਸ ਅਪਰੈਂਡਾ ਹੀ ਸੀ, ਜੋ ਮੈਂ ਵੀ ਆਪਣੇ ਕੁਛ ਵੀਡੀਓ ਰਿਪੋਰਟਸ ਦੇ ਵਿੱਚ, ਜੋ ਵੀ ਮੇਰੀ ਸੋਚ ਸੀ, ਰਿਸਰਚ ਸੀ, ਜਾਂ ਜਿਹੜੀ ਵੀ ਮੈਂ ਗੱਲਬਾਤ ਕੁਛ ਲੋਕਾਂ ਦੇ ਨਾਲ ਕੀਤੀ, ਉਹਨਾਂ ਤੋਂ ਜਾਣਕਾਰੀ ਲਈ, ਇਹ ਮੋਡਸ ਅਪਰੈਂਡਾ ਹੀ ਕੀ ਸੀ, ਕੰਮ ਕਰਨ ਦਾ ਤਰੀਕਾ ਕੀ ਸੀ, ਲੋਕ ਕਿਸ ਤਰੀਕੇ ਨਾਲ ਆਪਣਾ ਓਪਰੇਸ਼ਨ ਅੰਜਾਮ ਦਿੰਦੇ ਸਨ, ਅਤੇ ਪੂਲੇ ਦੇ ਕੈਟ ਹੋਣ ਦੀ ਜਾਂ ਉਹਦਾ ਪੁਲਿਸ ਦਾ ਇੱਕ ਬਹੁਤ ਵੱਡਾ ਡਾਊਟ ਹੋਣ ਦੀ, ਅਤੇ ਉਹਦੇ ਲਈ ਇੱਕ ਲੜਾਈ ਲੜਨ ਦੀ ਜਿਹੜੀ ਗੱਲਬਾਤ ਹੈ, ਉਹਦੇ ਵਿੱਚ ਤੁਹਾਨੂੰ ਕੀ ਮੋਡਸ ਅਪਰੈਂਡਾ ਹੀ ਸਮਝ ਵਿੱਚ ਆਇਆ? ਵੀ ਕਬਜ਼ੇ ਕੀਤੇ, ਇੰਨਾ ਚੁੱਕ ਚੁੱਕ ਕੇ ਬੰਦੇ ਮਾਰੇ, ਹਾਂਜੀ, ਇਹ ਚੁੱਕ ਕੇ ਪੁਲਿਸ ਨੂੰ ਅਜੀਤ ਸਿੰਘ ਸੰਧੂ ਜਿਹੜਾ ਰੋਪੜ ਤੋਂ ਬਾਅਦ ਤਰਨ ਤਾਰਨ SSP ਆਇਆ ਸੀ, ਉਹਨੂੰ ਵੀ ਬੰਦੇ ਲਿਜਾ ਕੇ ਦਿੱਤੇ। ਇੱਕ ਐਕਸ ਸਰਵਿਸ ਮੈਨੂੰ ਕਮਰਪਾਲ ਗਿੱਲ ਨੇ ਰੈਂਕ ਦੇ ਕੇ SI ਦਾ, ਅਤੇ ਹੋਮ ਗਾਰਡੀਏ ਸਕੋਟ ਦੇ ਕੇ ਉਹਨੂੰ ਵੀ ਕਿਹਾ ਗਿਆ ਸੀ, ਤੂੰ ਫੌਜੀ ਨੂੰ ਆਨਰੇਰੀ ਕੈਪਟਨ, ਕਿ ਮੈਨੂੰ ਤੂੰ 5-6 ਲਾਸ਼ਾਂ ਹਰ ਹਫ਼ਤੇ ਤੂੰ ਬੰਦੇ ਮਾਰਨੇ ਆ। ਉਹ ਕਹਿੰਦਾ ਜੀ ਮੈਂ ਕਿਹੜੇ ਬੰਦੇ ਮਾਰਾਂ, ਮੈਂ ਤਾਂ ਰੋਜ਼ ਪੈਟਰੋਲਿੰਗ ਕਰਦਾ, ਕੋਈ ਮਿਲਦਾ ਨਹੀਂ ਮਿਲੀਟੈਂਟ। ਅਤੇ ਉਹਨੇ ਕਿਹਾ ਮੈਨੂੰ ਨਹੀਂ ਪਤਾ, ਬੜਾ ਨਾਰਾਜ਼ ਹੋਇਆ, ਪਿਸਤੌਲ ਕੱਢ ਲਿਆ, ਇਹ ਵੀ ਫੌਜੀ ਸੀ, ਇਹਨੂੰ ਵੀ ਦਿੱਤਾ ਸੀ, ਇਹਨਾਂ ਇਹਨੇ ਵੀ ਕੱਢ ਲਿਆ। ਫਿਰ ਇਹ ਡਰ ਗਿਆ,
ਅਤੇ ਅਜੀਤ ਸਿੰਘ ਤੈਨੂੰ ਹੁਣ ਨਹੀਂ ਛੱਡੇਗਾ। ਇਹ ਫਿਰ ਫੌਜੀ ਉੱਥੋਂ ਆ ਕੇ ਬੱਸ ਚੜ੍ਹ ਗਿਆ ਅਤੇ ਪੰਚਕੂਲੇ ਉਹਨੇ ਕਮਰਾ ਲੈ ਕੇ ਅਤੇ ਦੋ ਢਾਈ ਸਾਲ ਜਿੰਨਾ ਚਿਰ ਸੰਧੂ ਹੈਗਾ ਸੀ ਅਤੇ ਇੱਥੇ ਲੁਕਿਆ ਰਿਹਾ। ਸੋ ਇਹ ਦਹਿਸ਼ਤ ਕਰਦੇ ਸੀ, ਕੋਈ ਬੋਲਦਾ ਨਹੀਂ ਸੀ। ਇਹਨੇ ਜਿਹੜੀ ਜ਼ੈੱਡ ਸਿਕਿਉਰਿਟੀ ਲਈ ਨਿਹੰਗ ਪੂਲੇ ਨੇ ਇੱਕ ਬਾਰਡਰ ਏਰੀਏ ਦੀ ਔਰਤ ਕਿ ਸਬਜ਼ੀ ਲੈ ਕੇ ਫਵਲ ਲੈ ਕੇ ਆਈ ਸੀ ਅਤੇ ਇਹਦੇ ਕੋਲ ਗ੍ਰਨੇਡ ਸੀਗਾ, ਸਬਜ਼ੀ 'ਚ ਲੁਕਾਇਆ, ਇਹ ਮੈਨੂੰ ਕਤਲ। ਇਹਨੇ ਰਾਜੀਵ ਗਾਂਧੀ ਦੀ ਕਿਲਿੰਗ ਤੋਂ ਸਿੱਖ ਲਈ ਨਾ ਜਾਂਚ, ਜਾਂ ਇਹ ਫਿਲਮਾਂ ਤੋਂ ਦੇਖਦੇ ਨੇ, ਜਾਂ ਉਹਨੇ ਦੇਖੀ ਵੀ ਰਾਜੀਵ ਗਾਂਧੀ ਨੂੰ ਕਿਵੇਂ ਮਾਰਿਆ। ਕਲਨ ਸਾਹਿਬ, ਤੁਹਾਡੀ ਗੱਲਬਾਤ ਤੋਂ ਸੁਣ ਕੇ ਐਂ ਲੱਗਦਾ ਵੀ ਇਹ ਪੂਰੀ ਜਿਹੜੀ ਗੱਲਬਾਤ ਸੀ ਇਹਦੇ ਵਿੱਚ ਤਾਂ ਇੱਕ ਤਰੀਕੇ ਨਾਲ ਨੌਜਵਾਨ ਮੁੰਡਿਆਂ ਨੂੰ ਫੜਵਾਉਣਾ, ਸਿੰਘ ਮੁੰਡਿਆਂ ਨੂੰ ਜਾਂ ਜਿਹੜੇ ਤੁਸੀਂ ਜਿਵੇਂ ਜ਼ਿਕਰ ਵੀ ਕੀਤਾ ਉਹਨਾਂ ਨੂੰ ਫੜਵਾ ਕੇ ਪੁਲਿਸ ਦੇ ਸਾਹਮਣੇ ਪੇਸ਼ ਕਰਨਾ, ਇਹ ਇੱਕ ਇੱਕ ਕੰਮ ਧੰਦਾ ਬਣ ਚੁੱਕਾ ਸੀਗਾ। ਇਹ ਬਹੁਤ ਇੱਕ ਮਾੜਾ ਮੰਜ਼ਰ ਰਿਹਾ ਹੋਣਾ ਹੈ। ਹੋਰ ਕੀ ਜਾਣਕਾਰੀ ਨਿਕਲ ਕੇ ਆ ਰਹੀ ਸੀ? ਹਾਂ, ਉਹਨਾਂ ਨੂੰ ਵੀ ਦਿੰਦਾ ਸੀ ਨਾ, ਅਜੀਤ ਸਿੰਘ ਸੰਧੂ ਨੂੰ ਦਿੰਦਾ ਸੀ। ਇਹ ਸਾਰਾ ਇਹੋ ਹੀ ਸੀ ਗੱਲ ਜਿਹੜੀ ਇੱਕ ਦੇਖੋ, ਇੱਕ ਤਾਂ ਬਲੂ ਸਟਾਰ ਹੋਇਆ, ਇੱਕ ਬਰਨਾਲੇ ਵੇਲੇ, ਉਹਦੇ ਬਾਅਦ ਫਿਰ ਕੁਛ ਰੌਲਾ ਪਿਆ ਸੀ, ਦੂਜਾ ਓਪਰੇਸ਼ਨ ਦਾ ਮੈਂ ਨਾਂ ਭੁੱਲ ਗਿਆ, ਉਹਨਾਂ ਵੀ ਹੈ ਬਲੈਕ ਥੰਡਰ। ਉਹਦੇ ਬਾਅਦ ਇੱਕ ਫੌਜ ਦਾ ਆ ਗਿਆ ਸੀ ਐਮਰਜੈਂਸੀ, ਜਦੋਂ ਆ ਮੇਰਾ ਕੋਰਸਮੇਟ ਹੀ ਆ ਮੇਰੇ ਨਾਲ ਦਾ ਹੈ ਜਿਹੜਾ ਗਵਰਨਰ ਛਿੱਬਰ, ਇੱਕ ਹੋਰ ਕਮਾਂਡਰ ਸੀ। ਉਦੋਂ ਇੱਕ ਪੇਪਰ ਇਸ਼ੂ ਕੀਤਾ ਸੀ ਫੌਜ ਨੇ ਐਮਰਜੈਂਸੀ ਵੇਲੇ, ਓਪਰੇਸ਼ਨ ਵੁੱਡ ਰੋਜ਼। ਉਹਦੇ 'ਚ ਅੱਜ ਬਾਤਚੀਤ ਆਉਂਦਾ ਸੀ, 3-4 ਸਫ਼ੇ ਦਾ ਪੇਪਰ ਨਹੀਂ ਸੀ, ਮਤਲਬ ਇਨਫੋਰਮੇਸ਼ਨ ਆਉਂਦੀ ਸੀ। ਉਹਦੇ 'ਚ ਲਿਖਿਆ ਸੀ ਕਿ ਜਿਹੜੇ ਸਿੱਖ ਨੌਜਵਾਨ ਤੁਸੀਂ ਨਾਕਿਆਂ ਵੇਲੇ, ਫੌਜ ਨੇ ਹੀ ਨਾਕੇ ਲਾ ਕੇ ਫੜੇ ਸੀ, ਪੁਲਿਸ ਤਾਂ ਨਾਕੇ ਲਾਉਂਦੀ ਨਹੀਂ ਸੀ, ਤੁਹਾਡੇ ਕੋਲ ਫੜਦੇ ਹੋ ਜਿਹੜਾ ਕੋਈ 25 ਤੋਂ 35 ਸਾਲ ਦਾ ਜਵਾਨ ਹੋਵੇ, ਗਾਤਰਾ ਪਾਇਆ ਹੋਵੇ, ਅੰਮ੍ਰਿਤ ਛਕਿਆ ਹੋਵੇ, ਉਹਨੂੰ ਉਹ ਪੋਟੈਂਸ਼ੀਅਲ ਮਿਲੀਟੈਂਟ ਹੈ, ਉਹਨੂੰ ਇੰਟੈਰੋਗੇਸ਼ਨ ਲਈ ਫੜ ਕੇ ਨੀਅਰੈਸਟ ਪੁਲਿਸ ਸਟੇਸ਼ਨ ਹੈਂਡ ਓਵਰ ਕਰੋ। ਫੌਜ ਨੇ ਜਿਹੜੇ ਉਹ ਕਰਦੇ ਸੀ ਅਤੇ ਉਹਦੇ 'ਚੋਂ ਕਈ ਚੁਣ ਕੇ ਮਾਰ ਦਿੰਦੇ ਸੀ, ਇਹ ਜਿਵੇਂ ਜਸਵੰਤ ਸਿੰਘ ਖਾਲੜੇ ਨੇ 2 ਸ਼ਮਸ਼ਾਨ ਘਾਟਾਂ ਤੋਂ 250 ਕਿ 300 ਉਹ ਲੱਕੜ ਇਸ਼ੂ ਹੋਣ 'ਤੇ ਹੀ ਫੜੇ ਸਾਰੇ ਜਿਹੜੇ ਇਹਨਾਂ ਨੇ ਅਣਪਛਾਤੇ ਸੰਸਕਾਰ ਕਰਤੇ। ਕਰਨਲ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਹੋਰ ਅੱਗੇ ਵਧੀਏ, ਮੈਂ ਵਿਅਕਤੀਗਤ ਤੁਹਾਡੇ ਤੋਂ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ, ਕਿਉਂਕਿ ਐਡੀ ਵੱਡੀ ਇੱਕ ਬਹੁਤ ਵੱਡੀ ਲੜਾਈ ਮੈਂ ਇਸਨੂੰ ਮੰਨਦਾ, ਕਿਉਂਕਿ ਦੇਖੋ ਅੱਜ ਦੇ ਸਮੇਂ ਦੇ ਵਿੱਚ ਖੜ੍ਹੇ ਹੋ ਕੇ ਰਿਪੋਰਟ ਬਣਾਉਣਾ ਜਾਂ ਆਹ ਵੀਡੀਓ ਜਿਵੇਂ ਆਪਾਂ ਬਣਾ ਰਹੇ ਹਾਂ, ਇਸ ਤੋਂ ਪਹਿਲਾਂ ਮੈਂ ਕਈ ਵੀਡੀਓ ਬਣਾਏ, ਬਹੁਤ ਸੌਖਾ ਹੈ। ਹਾਲਾਂਕਿ ਲੋਕ ਬਹੁਤ ਤਾਰੀਫ ਕਰਦੇ ਨੇ ਜੀ, ਤੁਸੀਂ ਬਹੁਤ ਵੱਡੇ ਮੁੱਦੇ ਚੱਕਦੇ ਹੋ, ਲੇਕਿਨ ਮੈਂ ਕਹਾਂਗਾ ਵੀ ਅੱਜ ਦੇ ਸਮੇਂ ਦੇ ਵਿੱਚ ਇਹ ਜ਼ਰੂਰਤ ਕਰਨਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਲੇਕਿਨ ਜਿਸ ਸਮੇਂ ਤੁਸੀਂ ਲੜਾਈ ਲੜੀ ਉਸ ਵਕਤ ਬਹੁਤ ਵੱਡੀ ਗੱਲ ਸੀ। ਮਤਲਬ ਮੈਂ ਉਸ ਕਲਪਨਾ ਨਹੀਂ ਕਰ ਸਕਦਾ ਵੀ 2003-04 ਦਾ ਉਹ ਵਕਤ, ਅਜੀਤ ਸਿੰਘ ਪੂਲੇ ਦਾ ਉਹ ਜਿਹੜਾ ਦਬਦਬਾ ਉਸ ਵਕਤ ਰਿਹਾ ਹੋਣਾ ਅਤੇ ਤੁਸੀਂ ਲੜਾਈ ਲੜ ਰਹੇ ਹੋ। ਆਪਣੇ ਪਿਛੋਕੜ ਬਾਰੇ ਸਰ ਸਾਨੂੰ ਜ਼ਰੂਰ ਦੱਸੋ, ਕਿਉਂਕਿ ਤੁਸੀਂ ਫੌਜੀ ਹੋ, ਰਿਟਾਇਰਡ ਫੌਜੀ ਹੋ, ਇਹ ਤਾਂ ਸਾਨੂੰ ਬਖੂਬੀ ਪਤਾ, ਲੇਕਿਨ ਤੁਹਾਡਾ ਹੋਰ ਪਰਿਵਾਰਿਕ ਪਿਛੋਕੜ ਕੀ ਹੈ ਇਹ ਲੋਕ ਜ਼ਰੂਰ ਜਾਣਨਾ ਚਾਹਣਗੇ ਅਤੇ ਮੈਂ ਵੀ ਜਾਣਨਾ ਚਾਹੁੰਦਾ। ਮੈਨੂੰ ਬੜਾ ਫਖਰ ਹੈ ਆਪਣੀ ਲੀਨੀਏਜ 'ਤੇ। ਮੈਂ ਸ਼ਹੀਦਾਂ ਪਰਿਵਾਰ 'ਚੋਂ ਆ, ਮੇਰਾ ਪਿੰਡ ਨਗਰ ਪਹੂਵਿੰਡ ਆ, ਜਿਹੜਾ ਕਿ ਸ਼ਹੀਦ ਬਾਬਾ ਦੀਪ ਸਿੰਘ ਦਾ ਵੀ ਜਨਮ ਅਸਥਾਨ ਹੈ, ਉਹ ਵੀ ਉਸੇ ਮਿੱਟੀ 'ਚ ਕੋਈ ਖੇਡੇ, ਅਤੇ ਮੈਂ ਵੀ ਉੱਥੇ ਹੀ ਪੈਦਾ ਨਹੀਂ ਹੋਇਆ, ਲਾਹੌਰ ਪੈਦਾ ਹੋਇਆ, ਉੱਥੇ ਕੋਠੀਆਂ ਸੀ, ਪਰ ਜੱਦੀ ਪਿੰਡ ਮੇਰਾ ਇਹੋ ਹੀ ਆ, ਹੁਣ ਵੀ ਉੱਥੇ ਹੀ ਰਹਿੰਦਾ। ਹਾਂਜੀ, ਜਿੱਥੇ ਮੈਂ ਸਕੂਲ ਚਲਾਇਆ ਇੱਕ CBSE ਦਾ, ਔਰ ਗੁਰੂ ਘਰ ਜਨਮ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਦੀ ਟਰੱਸਟ ਦੀ ਮੈਂ ਦੇਖਭਾਲ 19 ਸਾਲ ਤੋਂ ਕਰ ਰਿਹਾ। ਸੋ ਸ਼ਹੀਦਾਂ ਦਾ ਪਰਿਵਾਰ ਮੋਸਟਲੀ ਕਹਿ ਲਓ, ਬਜ਼ੁਰਗ ਉਹਨਾਂ ਬਾਅਦ ਤਲਵਾਰਾਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਗਵਰਨਰ ਵੀ ਰਹੇ, ਮੁਲਤਾਨ ਦੀ ਫਤਿਹ 'ਚ, ਕਸ਼ਮੀਰ ਦੀ ਫਤਿਹ 'ਚ ਇਹਨਾਂ ਲੜਾਈਆਂ 'ਚ ਹਿੱਸਾ ਲਿਆ, ਔਰ ਬੜੀਆਂ ਜਗੀਰਾਂ ਮਿਲੀਆਂ ਉਹਨਾਂ ਨੂੰ। ਉਹਨਾਂ ਦੇ ਲੜਕੇ ਵੀ ਕਰਨਲ ਆਲਾ ਸਿੰਘ, ਉਹ ਵੀ ਫੌਜ ਸੀਗੇ, ਰਣਜੀਤ ਸਿੰਘ ਮਹਾਰਾਜ ਦੇ ਫੌਜ ਸੀਗੇ। ਸੋ ਸ਼ਹੀਦਾਂ ਦਾ ਪਰਿਵਾਰ ਕਹਿ ਲਓ, ਡਰ ਲੋਕ ਮੈਨੂੰ ਕਹਿੰਦੇ ਸੀ ਤੁਹਾਨੂੰ ਡਰ ਨਹੀਂ ਆਉਂਦਾ, ਮੈਂ ਕਿਹਾ ਜਿਹੜਾ ਡਰ ਗਿਆ ਉਹ ਤਾਂ ਮਰ ਗਿਆ, ਡਰ ਕਾਹਦਾ। ਜੇ ਮੈਂ ਤਿੰਨ
ਲੜਾਈਆਂ ਵੇਲੇ ਫੌਜ ਸੀਗਾ ਚਾਈਨੀਜ਼ ਪਾਕਿਸਤਾਨ ਇੰਡੋ ਪਾਕਿਸਤਾਨ 65 ਦੀ ਅਤੇ 71 ਦੀ ਸੋ ਮੇਰੇ ਨਾਲ ਦੇ ਅਫਸਰ ਕਈ ਸ਼ਹੀਦ ਹੋ ਗਏ ਅਤੇ ਜੇ ਗੋਲੀ ਨਹੀਂ ਬਣੀ ਤਾਂ ਕੋਈ ਉੱਤੇ ਨੰਬਰ ਲਿਖਿਆ ਹੋਣਾ ਚਾਹੀਦਾ ਮੇਰਾ ਨਾਂ ਲਿਖਿਆ ਹੋਣਾ ਚਾਹੀਦਾ ਉਹ ਦਿਨ ਤੱਕ ਮੌਤ ਆਏਗੀ ਅਵਸ਼ ਆਏਗੀ ਕੋਈ ਪਹਿਲੋਂ ਕੋਈ ਮਗਰੋਂ ਔਰ ਜਿਹੜਾ ਮੈਂ ਡਰ ਗਿਆ ਉਹ ਮਰ ਗਿਆ ਸੋ ਡਰ ਕੋਈ ਨਹੀਂ ਹੈਗਾ ਇਸ ਸਾਰੇ ਮਾਮਲੇ ਦੇ ਦੌਰਾਨ ਕਰਨਲ ਸਾਹਿਬ ਹੁਣ ਤੁਹਾਨੂੰ ਕੋਈ ਧਮਕੀਆਂ ਵੀ ਆਈਆਂ ਕਿਉਂਕਿ ਜਦੋਂ ਅਜਿਹੀ ਲੜਾਈ ਲੜੀ ਜਾ ਰਹੀ ਹੁੰਦੀ ਹੈ ਤਾਂ ਇਹ ਸੁਭਾਵਿਕ ਹੈ ਵੀ ਲੋਕ ਤੁਹਾਨੂੰ ਫੋਨ ਕਰਨਗੇ ਧਮਕਾਉਣਗੇ ਫੀਲਰ ਭੇਜਣਗੇ ਜਾਂ ਕਹਿਣਗੇ ਵੀ ਇਹ ਲੜਾਈ ਲੜੋ ਤੁਸੀਂ ਛੱਡੋ ਇਸ ਤੋਂ ਕੀ ਕੁਛ ਲੈਣਾ ਹੈ ਸੋ ਇਸ ਕਿਸਮ ਦੀ ਗੱਲਾਂ ਬਾਤਾਂ ਹੋਈਆਂ ਮੈਂ ਕਹਾਂ ਥਰੈਟ ਆਏ ਸੀ ਕਿਉਂਕਿ ਜਦੋਂ ਲੋਕਾਂ ਨੂੰ ਪਤਾ ਹੋਵੇ ਜਾਂ ਉਹਦੀ ਜਥੇਬੰਦੀਆਂ ਨੂੰ ਕਿ ਉਹਨੇ ਡਰਨਾ ਤਾਂ ਹੈ ਨਹੀਂ ਗਾ ਬਲਕਿ ਅਸੀਂ ਟਰੇਸ ਨਾ ਹੋ ਜਾਈਏ ਇੱਕ ਅੱਧੀ ਚਿੱਠੀ ਆਈ ਸੀ ਉਹ ਪੁਲਿਸ ਨੂੰ ਦੇਤੀ ਸੀ ਮੈਨੂੰ ਨਹੀਂ ਕੋਈ ਮੇਰੇ ਹੁਣ ਘਰ ਆਏ ਹੋਣ ਜਾਂ ਟੈਲੀਫੋਨ ਕੀਤੇ ਹੋਣ ਕੋਈ ਥਰੈਟ ਨਹੀਂ ਆਈ ਇੱਕ ਬਹੁਤ ਲੰਬੀ ਚੌੜੀ ਲੜਾਈ ਕਰਨਲ ਸਾਹਿਬ ਤੁਹਾਡੀ ਰਹੀ ਹੈਗੀ ਹੈ ਇਸ ਅਜੀਤ ਸਿੰਘ ਪੂਲਾ ਕਿਉਂਕਿ ਆਪਣੇ ਆਪ ਦੇ ਵਿੱਚ ਅਜੀਤ ਸਿੰਘ ਪੂਲਾ ਇੱਕ ਬਹੁਤ ਵੱਡਾ ਦਹਿਸ਼ਤ ਦਾ ਇੱਕ ਬਹੁਤ ਵੱਡਾ ਨਾਂ ਸੀ ਉਹਦਾ ਇੱਕ ਬਹੁਤ ਵੱਡਾ ਸੂਚਕ ਸੀ ਉਹਦਾ ਇੱਕ ਉਹਨੂੰ ਸਿੰਬਲਾਈਜ਼ ਕਰਦਾ ਸੀ ਲੇਕਿਨ ਤੁਸੀਂ ਹੋਰ ਵੀ ਕਈ ਬਾਬਿਆਂ ਦੇ ਖਿਲਾਫ਼ ਮੈਂ ਸੁਣਿਆ ਗੱਲਬਾਤ ਕੀਤੀ ਹੈ ਹੋਰ ਵੀ ਕਈ ਬਾਬਿਆਂ ਦੇ ਖਿਲਾਫ਼ ਤੁਸੀਂ ਗੱਲਬਾਤ ਚੁੱਕੀ ਉਹ ਦੌਰ ਐਸਾ ਸੀ ਅਤੇ ਜਿਹੜਾ ਤੁਹਾਡਾ ਐਕਸ ਸਰਵਿਸਮੈਨ ਮਾਝੇ ਦਾ ਫਰੰਟ ਬਣਿਆ ਸੀ ਸਾਬਕਾ ਫੌਜੀਆਂ ਦਾ ਇਹਨੇ ਅੱਗੇ ਵੀ ਹੋਰ ਬਾਬਿਆਂ ਲਈ ਵੀ ਦਿੱਕਤਾਂ ਖੜੀਆਂ ਕੀਤੀਆਂ ਤੁਸੀਂ ਉਸ ਵਕਤ ਕੁਝ ਪ੍ਰੈਸ ਕਾਨਫਰੰਸਾਂ ਜਿਸ ਵਿੱਚ ਕਿ ਮੈਂ ਇੱਕ ਦੋ ਦੇ ਵਿੱਚ ਮੈਂ ਖੁਦ ਵੀ ਸ਼ਾਇਦ ਹਾਜ਼ਰ ਸੀ ਮੈਨੂੰ ਐਗਜੈਕਟਲੀ ਰਿਕਾਲ ਨਹੀਂ ਹੈ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ ਸੀ ਕਿਉਂਕਿ ਤੁਸੀਂ ਬਹੁਤ ਪ੍ਰੈਸ ਕਾਨਫਰੰਸਾਂ ਉਹਨਾਂ ਦੌਰ ਦੇ ਵਿੱਚ ਕੀਤੀਆਂ ਸੋ ਹੋਰ ਕਿਹੜੇ ਬਾਬਿਆਂ ਦੇ ਖਿਲਾਫ਼ ਤੁਸੀਂ ਆਪਣਾ ਨਿਸ਼ਾਨਾ ਜਿਹੜਾ ਸੀ ਉਹ ਸਾਧਿਆ ਮੈਂ ਇੱਕ ਸਰਵਿਸਮੈਨ ਹਿਊਮਨ ਰਾਈਟਸ ਬਟ ਡੇਰੇਵਾਦ ਦੇ ਖਿਲਾਫ਼ ਕੰਮ ਕੀਤਾ ਉਹਨਾਂ ਉਹ ਇਹ ਸੀ ਕਿ ਇਹ ਜਿਹੜੇ ਬਾਬੇ ਹੁੰਦੇ ਆ ਇਹ ਕੋਈ ਗੁਰਬਾਣੀ ਕੋਈ ਹੋਰ ਨਹੀਂ ਇਹ ਆਪਣੀ ਜਾਇਦਾਦਾਂ ਜਗੀਰਾਂ ਬਣਾਉਣ ਵਾਸਤੇ ਗੁਰਦੁਆਰੇ ਸਥਾਪਿਤ ਕਰ ਲੈਂਦੇ ਨੇ ਫਿਰ ਇਹ ਮਾੜੀਆਂ ਭੇਡਾਂ ਪਛਾਣਦੇ ਨੇ ਜਿਹੜੀ ਸੰਗਤ ਆਉਂਦੀ ਹੈ ਉਹ ਆਪਣੇ ਵਿੱਚ ਜਿਹੜੇ ਇਹਨਾਂ ਦੇ ਜਥੇਬੰਦੀ ਦੇ ਵਿੱਚ ਨਾਲ ਬੰਦੇ ਹੁੰਦੇ ਆ ਉਹਨਾਂ ਨੂੰ ਕਹੋ ਕਿ ਲੰਗਰ ਛਕਾਉਂਦੇ ਵੇਲੇ ਹੋਰ ਕਿਤੇ ਜਦੋਂ ਮਿਲਦੀਆਂ ਫੈਮਿਲੀਜ਼ ਆਉਂਦੀਆਂ ਉਹਨਾਂ ਨੂੰ ਕਹੋ ਕਿ ਬਾਬੇ ਬਹੁਤ ਪਹੁੰਚੇ ਨੇ ਬਾਹਰ ਭੇਜ ਦਿੰਦੇ ਨੇ ਇਹ ਪੁੱਤ ਦੀ ਖਰੈਤ ਚਾਹੀਦੀ ਹੈ ਅਤੇ ਉਹ ਵੀ ਮਿਲ ਜਾਂਦਾ ਹੈ ਸੋ ਇਸ ਤਰ੍ਹਾਂ ਕਰਕੇ ਗੁੰਮਰਾਹ ਕਰਦੇ ਨੇ ਅਤੇ ਆਮ ਪਬਲਿਕ ਤੁਹਾਨੂੰ ਪਤਾ ਬੜੀ ਜਲਦੀ ਅਨਪੜ੍ਹਤਾ ਬੜੀ ਹੈ ਗੁੰਮਰਾਹ ਹੋ ਜਾਂਦੀ ਸੀ ਸੋ ਇੱਕ ਤਾਂ ਨਿਹੰਗ ਪੂਲਾ ਬੜਾ ਪਖੰਡੀ ਬਾਬਾ ਵੀ ਬਣਿਆ ਸੀ ਅਤੇ ਰਾਤ ਨੂੰ ਸ਼ਰਾਬ ਮੱਛੀਆਂ ਕਬਾਬ ਔਰ ਉਹੋ ਜਿਹੇ ਅਫਸਰਾਂ ਨਾਲ ਦੋਸਤੀ ਪੋਲੀਟੀਸ਼ੀਅਨਾਂ ਨਾਲ ਦੋਸਤੀ ਰੱਖਦਾ ਸੀ ਮਾਨ ਸਿੰਘ ਭੇਵਾ ਕੁੜੀਆਂ ਦੇ ਐਫੀਡੈਵਿਟ ਹੈਗੇ ਨੇ ਜਿੱਥੇ ਉਹਨਾਂ ਕਿਹਾ ਸਾਡੇ ਨਾਲ ਰੇਪ ਹੋਇਆ ਬਟ ਅਨਫੋਰਚੁਨੇਟਲੀ ਬਾਅਦ ਦੇ ਵਿੱਚ ਉਹ ਸਾਹਮਣੇ ਨਹੀਂ ਆਈਆਂ ਕਿਉਂਕਿ ਕੇਸ ਮੈਂ ਹਾਈਕੋਰਟ ਚੁੱਕਿਆ ਫਿਰ ਉਹਨਾਂ ਦੀਆਂ ਸ਼ਾਦੀਆਂ ਹੋ ਗਈਆਂ ਫਿਰ ਬੇਇੱਜ਼ਤੀ ਤੋਂ ਡਰਦਿਆਂ ਵੀ ਨਹੀਂ ਅੱਗੇ ਆਈਆਂ ਬਾਹਰ ਚਲੀਆਂ ਗਈਆਂ ਮੋਸਟਲੀ ਸੋ ਇਹ ਮਾਨ ਸਿੰਘ ਭੇਵਾ ਇੱਕ ਰਾਮ ਰਹੀਮ ਸਰਸੇ ਵਾਲਾ ਇਹਦਾ ਕੇਸ ਚੁੱਕਿਆ ਹਾਈਕੋਰਟ ਗਏ ਉਹਦੀ ਇਨਕੁਆਇਰੀ CBI ਹੋਈ ਕੈਸਟਰੇਸ਼ਨ ਦਾ ਖੱਸੀ ਕਰਨ ਦਾ ਉਹਦਾ ਹੁਣ ਪੈਂਡਿੰਗ ਹੈ ਬਾਕੀ ਦੋ ਖਤਮ ਹੋ ਗਏ ਰੇਪ ਦਾ ਅਤੇ ਦੂਸਰਾ ਕਿਹੜਾ ਛਤਰਪਤੀ ਹਾਂ ਮਰਡਰ ਦਾ ਅਤੇ ਰੇਪ ਦਾ ਹਾਂ ਮਰਡਰ ਛਤਰਪਤੀ ਦਾ ਅਤੇ ਰੇਪ ਦਾ ਇਹ ਡਿਸਪੋਜ ਆਫ ਹੋ ਗਏ ਜਿਹੜੀ ਕੈਸਟਰੇਸ਼ਨ ਦਾ ਕੇਸ ਹੈ ਉਹ ਆ ਕੋਵਿਡ ਸਾਲ ਡੂਡ ਤੋਂ ਚੱਲ ਰਿਹਾ ਇਹਦੇ ਕਰਕੇ ਉਹ ਪੈਂਡਿੰਗ ਹੈ ਕਰਨਲ ਸਾਹਿਬ ਗੁਰਮੀਤ ਰਾਮ ਰਹੀਮ ਦੇ ਮੁੱਦੇ ਨੂੰ ਤੁਸੀਂ ਕਦੋਂ ਟੇਕਅਪ ਕੀਤਾ ਸੀ ਤੁਸੀਂ ਜ਼ਿਕਰ ਕੀਤਾ ਹੈ ਲੇਕਿਨ ਗੁਰਮੀਤ ਰਾਮ ਰਹੀਮ ਦਾ ਕੇਸ ਸ਼ੁਰੂਆਤੀ ਸਟੇਜ ਤੇ ਤੁਸੀਂ ਟੇਕਅਪ ਕੀਤਾ ਸੀ ਕਿ ਕਿਹੜਾ ਕੇਸ ਦੀ ਆਪਾਂ ਗੱਲ ਕਰ ਰਹੇ ਮੈਂ ਤਾਂ ਆਵਾਜ਼ ਨਾ ਉਠਾਉਂਦਾ ਰਿਹਾ 2005-06 'ਚ ਜਦੋਂ ਇਹਦੇ ਖਿਲਾਫ CBI ਇਨਕੁਆਇਰੀ ਚਾਹੁੰਦੇ ਸੀ ਛਤਰਪਤੀ ਵਾਲੇ ਕੇਸ 'ਚ ਮਰਡਰ ਕੇਸ 'ਚ ਫਿਰ ਮੈਂ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਇੱਕ ਬੰਦਾ ਮੇਰੇ ਕੋਲ ਆਇਆ ਉਹ ਪ੍ਰੇਮੀ ਸੀ ਉਹਨੇ ਕਿਹਾ ਜੀ ਆ ਵੇਖੋ ਮੈਂ ਤੁਹਾਨੂੰ ਪੋਸਟਮਾਰਟਮ ਰਿਪੋਰਟ ਦਿੰਦਾ ਜਿਹੜਾ ਕਿ ਬੰਦੇ ਦੇ ਟੈਸਟਿਕਲਸ ਹੈ ਨਹੀਂ ਵਾਕਈ ਮੈਂ ਹੈਰਾਨ ਹੋ ਗਿਆ
ਅਤੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਇਹਦੀ, ਉਹਦੇ ਵਿੱਚ ਫਿਰ ਮੈਨੂੰ ਹੰਸਰਾਜ ਚੌਹਾਨ ਦਾ ਟੈਲੀਫੋਨ ਆਇਆ। ਮੈਂ ਉਸ ਵੇਲੇ ਪਿੰਡ ਸੀ, ਮੈਂ ਆਖਿਆ ਨਵਕਿਰਨ ਸਿੰਘ ਵਕੀਲ ਕੋਲ ਚਲੇ ਜਾਓ, ਉਹਨਾਂ ਦਾ ਐਡਰੈਸ ਦਿੱਤਾ। ਉਹ ਬੜੇ ਵਧੀਆ ਸਾਡੇ ਨਾਲ ਫਰੀ ਆਫ ਕੋਸਟ, ਸਰਦਾਰ ਨਵਕਿਰਨ ਸਿੰਘ ਫਰੀ ਆਫ ਕੋਸਟ ਹਿਊਮਨ ਰਾਈਟਸ ਕੇਸ ਮੇਰੇ ਦੋ ਤਿੰਨ ਕੀਤੇ ਨੇ ਉਹਨਾਂ, ਔਰ ਕਾਮਯਾਬੀ ਮਿਲੀ ਹੈ। ਔਰ ਬੇਸ ਆਰ ਐੱਸ ਬੇਸ, ਅਤੇ ਉਹਨਾਂ ਦੇ ਪਿਤਾ ਜੀ ਵੀ ਮੇਰੇ ਨਾਲ ਪ੍ਰੈਸ ਕਾਨਫਰੰਸ ਹਨ, ਸਰਦਾਰ ਅਜੀਤ ਸਿੰਘ ਬੈਂਸ, ਉਹ ਵੀ ਹਿਊਮਨ ਰਾਈਟਸ ਕਾਨਫਰੰਸ ਹਨ ਅਤੇ ਆਉਂਦੇ ਸ਼ਾਮਿਲ ਹੁੰਦੇ ਰਹੇ। ਕਰਨ ਸਾਹਿਬ, ਇਸ ਦੇ ਨਾਲ ਹੀ ਜਿਹੜਾ ਤੁਸੀਂ ਹੋਰ ਇੱਕ ਬਹੁਤ ਮੁੱਦਾ ਅਹਿਮ ਚੁੱਕਿਆ, ਜਿਸਦੀ ਕਿ ਉੱਤੇ ਕਿ ਮੈਂ ਪੂਰਾ ਪ੍ਰੋਪਰ ਇੱਕ ਵੀਡੀਓ ਬਣਾਇਆ ਪੂਰੇ ਵਿਸਤਾਰ ਦੇ ਵਿੱਚ, ਉਹ ਸੀ ਗੁਰਨਾਮ ਬੰਡਾਲਾ, ਜਿਸਦਾ ਕਿ ਫੇਕ ਇਨਕਾਊਂਟਰ ਦਿਖਾਇਆ ਗਿਆ, ਜੋ ਕਿ ਇਨਕਾਊਂਟਰ ਹੋਇਆ ਨਹੀਂ ਸੀ। ਸੁਖਪਾਲ ਸਿੰਘ ਨਾਂ ਦਾ ਇੱਕ ਦੂਜੇ ਪਾਸੇ ਨੌਜਵਾਨ ਸੀ, ਜੋ ਕਿ ਅਗਵਾਹ ਕੀਤਾ ਗਿਆ ਸੀਗਾ ਜਾਂ ਉਹਨੂੰ ਚੁੱਕ ਕੇ ਲਗਾਈ ਸੀ ਪੁਲਿਸ, ਉਹਦੇ ਕੈਟ ਲੈ ਕੇ ਗਏ ਸੀ। ਉਸ ਮਾਮਲੇ ਦੇ ਵਿੱਚ ਉਹ ਮਾਮਲਾ ਤੁਹਾਡੇ ਕੋਲ ਕਿਵੇਂ ਪਹੁੰਚਿਆ? ਉਹ ਬਹੁਤ ਇੰਪੋਰਟੈਂਟ ਲੜਾਈ ਸੀ, ਕਿਉਂਕਿ ਇੱਕ ਸਿਲਸਿਲਾ ਤੁਰਦਾ ਆ ਰਿਹਾ ਸੀ। ਉਹ ਮਾਮਲਾ ਕਿਵੇਂ ਤੁਹਾਡੇ ਕੋਲ ਪਹੁੰਚਿਆ, ਕਿਵੇਂ ਤੁਸੀਂ ਉਸਨੂੰ ਟੇਕਅਪ ਕੀਤਾ, ਅਤੇ ਉਹਦੀਆਂ ਉਹ ਲੰਮਾ ਚੌੜਾ? ਵੈਸੇ ਉਹਦਾ 2006 'ਚ ਸ਼ਾਇਦ ਉਹਦਾ ਪਰਿਵਾਰ, ਜਗੀਰ ਸਿੰਘ ਉਹਦੇ ਪਿਤਾ ਨੇ ਹੈਗੇ ਨੇ ਅਲੀ ਬਿਰਦਿਆ, ਔਰ ਉਹਦੀ ਵਾਈਫ ਦਲਵੀਰ ਕੌਰ, ਅਤੇ ਨਾਲ ਲੜਕਾ ਵੀ ਆਇਆ ਸੀ, ਉਹਦੀ ਸ਼ਾਇਦ ਡੈਥ ਹੋ ਗਈ। ਦੂਜਾ ਹੈਗਾ ਅੰਮ੍ਰਿਤਸਰ, ਮੈਨੂੰ ਪਊਵਿੰਡ ਇਹਨਾਂ ਮੇਰੇ ਹਿਊਮਨ ਰਾਈਟਸ ਵਾਲੇ ਟੈਲੀਫੋਨ 'ਤੇ ਮਿਲਾਪ ਕੀਤਾ ਕਿ ਸਾਡਾ ਲੜਕਾ ਇਸ ਤਰ੍ਹਾਂ ਚੁਕਾ ਕੇ ਅਤੇ ਉਹਨੂੰ ਗੁੰਮਰਾਹ ਕਰਕੇ ਉਹਨੂੰ ਮਾਰਤਾ, ਅਤੇ ਕਿਹਾ ਸੀ ਬਰਨਾਲਾ ਮਾਰ ਲਿਆ। ਮੈਂ ਫਿਰ ਉਹਨਾਂ ਨੂੰ ਸੱਦਿਆ ਅੰਮ੍ਰਿਤਸਰ, ਪ੍ਰੈਸ ਕਾਨਫਰੰਸ ਕੀਤੀ, ਅਤੇ ਫਿਰ ਇਹਦੇ ਬਾਅਦ ਹਾਈਲਾਈਟ ਕਰਦੇ ਰਹੇ। ਦੋ ਹੋਰ ਕੇਸ ਆ ਗਏ ਜਿਨ੍ਹਾਂ ਨੂੰ ਰਾਜ ਮੱਧਿਆ ਪ੍ਰਦੇਸ਼ 'ਚ ਇੱਕ ਗਿਆਨੀ ਪੈਂਟੇ ਦਾ ਭਰਾ, ਗਿਆਨੀ ਉਹਦਾ ਨਾਂ ਪੂਰਾ ਨਹੀਂ ਯਾਦ, ਪੈਂਟਾ ਨਹੀਂ ਸੀ, ਇੱਕ ਮਿਲੀਟੈਂਟ ਮਸ਼ਹੂਰ ਮਿਲੀਟੈਂਟ ਸੀ, ਉਹਦੇ ਭਰਾ ਦਾ 500,000 ਇਨਾਮ ਸੀ ਸਿਰ 'ਤੇ, ਉਹਨੂੰ ਉਹਨੂੰ ਨਹੀਂ ਚੁੱਕਿਆ, ਉਹਦੀ ਥਾਂ ਕੋਈ ਹੋਰ ਚੁੱਕਿਆ, ਵੀ ਉਹ ਮਾਰਤਾ, ਅਤੇ ਇਹ ਵੀ ਜਿਉਂਦਾ ਸੀ। ਇੱਕ ਹੋਰ ਮੈਥੇ ਚੌਂਕ ਲਾਗੇ ਨੰਗਲੀ ਪਿੰਡ ਹੈ, ਉੱਥੋਂ ਦਾ, ਉਹ ਵੀ ਜਿਉਂਦਾ ਸੀ। ਸੋ ਇਹਨਾਂ ਨੂੰ ਮੈਂ ਪੇਸ਼ ਕੀਤਾ ਪ੍ਰੈਸ ਕੋਲ ਅੰਮ੍ਰਿਤਸਰ। ਫਿਰ ਬੱਚੇ ਜਿਹੜੇ ਮਿਲੀਟੈਂਟਸ ਦੇ ਪਰਿਵਾਰ, ਸ਼ਹੀਦਾਂ ਦੇ ਗੁਰਦੁਆਰੇ ਕੈਂਡਲ ਲਾਈਟ ਮਜ਼ਾਰੇ ਕੀਤੇ। ਸੋ ਫਿਰ ਇਹਨਾਂ ਔਲਖ ਸਾਹਿਬ ਨੇ ਜੇਪੀ ਵਿਰਦੀ, ADGP ਸੀ, ਉਹਨਾਂ ਨੂੰ ਲਾਇਆ ਇਨਕੁਆਇਰੀ 'ਤੇ, ਜਿਹੜਾ ਪਰਮਰਾਜ ਉਮਰਾ ਨੰਗਲ ਵਾਲਾ ਕੇਸ ਹੈ। ਸੋ ਉਹਦੀ ਫਿਰ ਇਨਕੁਆਇਰੀ ਵਗੈਰਾ ਕਰਦਿਆਂ ਕਰਾਉਂਦਿਆਂ ਹੋਈ ਨਹੀਂ। ਫਿਰ ਅਸੀਂ ਮੈਂ ਗਿਆ ਹਾਈਕੋਰਟ, ਹੁਣ ਹਾਈਕੋਰਟ ਨੇ ਲਾਸਟ ਈਅਰ ਇੱਕ ਹਾਈ ਪਾਰਟ ਪੁਲਿਸ ਇਨਕੁਆਇਰੀ, ਅਸੀਂ CBI ਇਨਕੁਆਇਰੀ ਮੰਗਦਾ ਸੀ। ਹੁਣ DGP ਚਟੋਪਾਧਿਆ, IG ਗੁਰਪ੍ਰੀਤ ਦਿਓ ਔਰ IG ਚੰਦਰ ਸ਼ੇਖਰ ਸਾਹਿਬ ਨੂੰ ਲਾਇਆ। ਮੇਰੇ ਬਿਆਨ ਹੋ ਗਏ ਸੀ, ਹੋਰ ਵੀ ਹੋਏ ਬਿਆਨ, ਅਤੇ ਅਨਫੋਰਚੁਨੇਟਲੀ ਜਿਹੜੇ ਮੁੰਡੇ ਚੁੱਕ ਕੇ ਲੈ ਕੇ ਗਏ ਸੀ, ਇੱਕ ਪੰਮਾ ਅਤੇ ਇੱਕ ਅਵਤਾਰ ਸਿੰਘ ਧਾਰੀ, ਜਿਹੜੇ ਮਿਲੀਟੈਂਟਸ ਟਰਨਡ ਪੁਲਿਸ ਕੈਡ, ਉਹਨਾਂ ਦੀ ਹੋਣੀ ਆ। ਉਹ ਪਰਮਰਾਜ ਨੇ ਹੀ ਉਹਨਾਂ ਨੂੰ ਜੇਲ੍ਹ 'ਚ ਭਿਜਵਾ ਤਾ ਕਿਸੇ ਤਰ੍ਹਾਂ ਬਣਾ ਕੇ, ਵੀ ਇਹ ਬਾਹਰ ਹੀ ਨਾ ਆਉਣ। ਪੰਮਾ ਧਾਰੀ ਜੇਲ੍ਹ 'ਚ ਲੁਧਿਆਣੇ, ਹੁਣ ਉਹ ਸੈਂਕਸ਼ਨ ਨਹੀਂ ਮਿਲ ਰਹੀ ਇੱਕ SIT ਨੂੰ ਕਿ ਉਹਨਾਂ ਨੂੰ ਬਾਹਰ ਕੱਢ ਕੇ ਇੰਟੈਰੋਗੇਟ ਪਰਸਨਲੀ ਕਰੇ। ਉਹ ਆਉਂਦੇ ਨੇ ਵੀਡੀਓ 'ਤੇ ਕਰ ਲਓ, ਅਤੇ ਇਹ ਕਹਿੰਦੇ ਵੀਡੀਓ 'ਤੇ ਨਹੀਂ ਅਸੀਂ ਕਰਨਾ। ਸੋ ਉਹ ਪੈਂਡਿੰਗ ਹੈ। ਸੋ ਇਸ ਤਰ੍ਹਾਂ ਕਰਕੇ ਜਿਹੜਾ ਕੇਸ ਸਾਹਮਣੇ ਆਉਂਦਾ ਸੀ ਉਹਨੂੰ ਹਾਈਲਾਈਟ ਕਰੀਦਾ ਸੀ। ਕਰਨਲ ਸਾਹਿਬ, ਇਹ ਜਿਹੜਾ ਬੰਡਾਲਾ ਵਾਲਾ ਕੇਸ ਹੈ, ਇਸ ਦੇ ਵਿੱਚ ਕੀ ਜਿਹੜਾ ਬੰਦਾ ਨੌਜਵਾਨ ਮਾਰਿਆ ਗਿਆ, ਜਿਸ ਨੂੰ ਕਿ ਇਨਕਾਊਂਟਰ ਦੇ ਵਿੱਚ ਮਰਿਆ ਹੋਇਆ ਦਿਖਾਇਆ ਗਿਆ, ਉਹ ਸੁਖਪਾਲ ਸਿੰਘ ਹੀ ਸਹੀ? ਗੁਰਨਾਮ ਬੰਡਾਲਾ ਤਾਂ ਜਿਉਂਦਾ ਨਿਕਲਿਆ, ਲੇਕਿਨ ਇਹ ਜਿਹੜੀ ਆਈਡੈਂਟੀਟੀਜ਼ ਦਾ ਇਸ਼ੂ ਹੈ, ਕੀ ਇਹਨਾਂ ਦੋਨਾਂ ਕੇਸਿਸ ਨੂੰ, ਜਿਵੇਂ ਮੈਂ ਵੀ ਆਪਣੇ ਵੀਡੀਓ ਦੇ ਵਿੱਚ ਲਿੰਕ ਕੀਤਾ ਸੀ, ਪੁਖਤਾ ਤਰੀਕੇ ਨਾਲ ਲਿੰਕ ਕੀਤਾ ਜਾ ਸਕਦਾ? ਕੋਈ ਹੋਰ ਨੌਜਵਾਨ ਨੂੰ ਵੀ ਮਾਰ ਕੇ ਉਹਦੀ ਥਾਂ 'ਤੇ ਵੀ ਇੱਕ ਬੰਡਾਲੇ ਨੂੰ ਮਰਿਆ ਹੋਇਆ ਦਿਖਾਇਆ ਜਾ ਸਕਦਾ?
ਕੀ ਉਹ ਸੁਖਪਾਲ ਸਿੰਘ ਦਾ ਹੀ ਕੇਸ ਸੀ? ਇਹਦੇ ਬਾਰੇ ਤੁਸੀਂ ਕਿੰਨੇ ਕੁ ਤੁਹਾਡੇ ਕੋਲ ਪੁਖਤਾ ਜਾਣਕਾਰੀ ਹੈ, ਤੁਸੀਂ ਕਿੰਨੇ ਕੁ ਅਸ਼ਵਸਤ ਹੋ? ਨਹੀਂ, ਸੁਖਪਾਲ ਇੱਥੋਂ ਕਿਉਂਕਿ ਚੁੱਕ ਕੇ ਲੈ ਕੇ ਗਏ ਨੇ ਔਰ ਉਹ ਫਿਰ ਗਾਇਬ ਹੋ ਗਿਆ। ਪੁਲਿਸ ਇਹੋ ਹੀ ਕਹਿੰਦੀ ਰਹੀ ਕਿ ਆ ਜਾਏਗਾ, ਕੰਮ ਭੇਜਿਆ, ਡਿਊਟੀ ਭੇਜਿਆ। ਉਹਦੇ ਕੋਲ ਅਵਤਾਰ ਸਿੰਘ ਤਾਰੀ ਕੋਲ ਜਾਂਦੇ ਰਹੇ, ਉਹ ਕਹਿੰਦੇ ਨੇ ਕਸ਼ਮੀਰ ਵੰਨ ਭੇਜਿਆ, ਜੰਮੂ ਗਿਆ, ਅਤੇ ਇਹ ਵੀ ਤਾਂ ਇਹੋ ਜਿਹੇ ਕੰਮ ਕਰਦਾ ਰਿਹਾ ਨਾ ਅਵਤਾਰ ਤਾਰੀ ਵੀ। ਬਾਅਦ 'ਚ ਬੋਲਿਆ ਵੀ ਸੀ ਕਿ ਹੁਣ ਪੁਲਿਸ ਸਾਡਾ ਸਾਥ ਨਹੀਂ ਦਿੰਦੀ, ਸਾਥੋਂ ਗਲਤ ਕੰਮ ਕਰਾਉਂਦੇ ਰਹੇ, ਵਰਦੀਆਂ ਦੇ ਕੇ, ਪਰਮਿਟ ਬਣਾ ਕੇ, ਹਥਿਆਰ ਮੰਗਾਉਂਦੇ ਰਹੇ, ਕਈ ਕੁਛ ਕਰਦੇ ਰਹੇ ਜੰਮੂ ਕਸ਼ਮੀਰ 'ਚੋਂ। ਸੋ ਇਹ ਪੱਕਾ ਇਹਨਾਂ ਚੁੱਕਿਆ। ਫਿਰ ਕਿਉਂ ਨਾਮ ਕਿਹਦਾ ਲਿਆ? 25 ਲੱਖ ਦਾ ਬਾਉਂਟੀ ਸੀ। ਯਸ ਮੈਨੂੰ ਸਾਨੂੰ ਦੱਸਣ ਕਿ ਕਿਹੜਾ ਸੀ ਉਹ ਬੰਦਾ ਜਿਹਨੂੰ ਮਾਰਿਆ। ਲਾਸ਼ ਨਹੀਂ, ਉਹ ਪੋਸਟਮਾਰਟਮ ਰਿਪੋਰਟਾਂ ਗਾਇਬ ਕਰਤੀਆਂ, ਹੋਰ ਰਿਕਾਰਡ ਗਾਇਬ ਆ ਉੱਥੋਂ। ਸੋ ਇਟ ਇਜ਼ ਫਿਸ਼ੀ ਕੰਮ ਆ, ਕੋਈ ਬਹੁਤ ਸ਼ੱਕ ਵਾਲੀ ਗੱਲ ਹੈ। ਪਹਿਲਾਂ ਸਾਹਿਬ, ਇਸ ਦੇ ਨਾਲ ਹੀ ਜਾਣਨਾ ਚਾਹਾਂਗਾ ਵੀ ਸੁਖਪਾਲ ਦਾ ਪਰਿਵਾਰ ਹੈ ਉਹ ਕਾਫੀ, ਮੈਨੂੰ ਜਾਣਕਾਰੀ, ਬਹੁਤ ਹੀ ਸੀਮਿਤ ਸੰਸਾਧਨਾਂ ਵਾਲਾ ਪਰਿਵਾਰ ਸੀ, ਕੋਈ ਬਹੁਤ ਧਨਾੜ ਪਰਿਵਾਰ ਨਹੀਂ ਸੀ, ਬਹੁਤ ਹੀ ਗਰੀਬ ਪਰਿਵਾਰ ਸੀ। ਉਹਦੀ ਜਿਹੜੀ ਜੱਦੋਜਹਿਦ, ਉਹਦੇ ਬਾਰੇ ਦੱਸੋ, ਉਹਨਾਂ ਦੇ ਨਾਲ ਕਿਵੇਂ ਅੱਜ ਦੀ ਤਰੀਕ ਦੀ ਜੋ ਪਰਿਵਾਰ ਦੀ ਮਾਨਸਿਕ ਜਿਹੜੀ ਸਥਿਤੀ ਹੈ ਉਹ ਪੱਕਾ ਹੈ, ਤਗੜਾ ਹੈ, ਖੜਾ ਹੈ ਇਸ ਕੇਸ ਉੱਤੇ? ਇੱਕ ਵਾਰ ਮੈਨੂੰ ਪਰਮਰਾਜ ਉਮਰਾ ਨੰਗਲ ਵੀ ਮਿਲਿਆ ਸੀ ਕਿਸੇ ਵਿਆਹ 'ਤੇ, ਕਹਿੰਦਾ ਕਰਨਲ ਸਾਹਿਬ ਛੱਡੋ ਪਰਾਂ, ਤੁਸੀਂ ਕੀ ਲੈਣਾ? ਮੈਂ ਕਿਹਾ ਮੈਂ ਨਹੀਂ ਕੁਛ ਲੈਣਾ, ਮੈਂ ਤਾਂ ਆਵਾਜ਼ ਉਠਾਉਂਦਾ ਵੀ ਜਿਹਦੇ ਨਾਲ ਖੋਇਆ ਉਹ ਗੌਰਮੈਂਟ ਦੱਸ ਦੇ ਕਿਹਨੂੰ ਮਾਰਿਆ, ਕੀ ਗੱਲ ਹੈ। ਫਿਰ ਚੁੱਪ ਕਰ ਗਿਆ, ਉਹਨੂੰ ਪਤਾ ਸੀ ਵੀ ਇਹ ਇੱਥੇ ਕੰਮ ਚੱਲਣਾ ਨਹੀਂ। ਉਹਦੇ ਪਰਿਵਾਰ ਨੂੰ ਅਪਰੋਚ ਕੀਤਾ, ਪੈਸੇ ਲੈ ਲਓ ਜਿੰਨੇ ਕਹਿੰਦੇ ਹੋ, 5 ਲੱਖ ਤਾਂ ਹੀ ਅਪਰੋਚ ਕੀਤਾ। ਪਰ ਉਹ ਵੈਸੇ ਦਲਬੀਰ ਕੌਰ ਅਤੇ ਉਹਦਾ ਪਿਤਾ ਵੀ ਕਾਇਮ ਹੈ ਕਿ ਨਹੀਂ ਸਾਨੂੰ ਮੁੰਡਾ ਦਿਓ, ਸਾਡਾ ਅਸੀਂ ਨਹੀਂ ਲੈਣਾ। ਗਰੀਬ ਆ, ਪਹਿਲੋਂ 2.5 ਏਕੜ ਜ਼ਮੀਨ ਸੀ, ਫਿਰ ਉਹ ਸੁਖਪਾਲ ਦੀ ਮਾਂ ਨੇ ਵੇਚ ਵੂਚ ਕੇ ਇੱਕ, ਬਲਕਿ ਹੁਣ ਕੀ ਨਾਂ ਲੈਣਾ ਜਿਹੜਾ ਮੁਰਦਾ ਮੈਂ ਉਠਾਉਣਾ ਨਹੀਂ ਚਾਹੁੰਦਾ। ਇੱਕ ਹਿਊਮਨ ਰਾਈਟਸ ਲਾਇਰ ਨੇ 50,000 ਰੁਪਈਆ ਉਹਨਾਂ ਤੋਂ ਲੈ ਕੇ ਔਰ ਉਹਨਾਂ ਦਾ ਕੇਸ ਹੀ ਨਹੀਂ ਪਾਇਆ, ਖਾ ਗਿਆ ਪੈਸੇ। ਕਰਨਲ ਸਾਹਿਬ, ਇਸ ਦੇ ਨਾਲ ਹੀ ਜਿਹੜੀ ਇੱਕ ਇਸ ਮਾਮਲੇ ਦੀ ਹੁਣ ਜਾਂਚ ਇਸ ਵਕਤ ਹੋ ਰਹੀ ਹੈ ਉਹ ਚੱਟੋਪਾਧਿਆਏ, SS ਚੱਟੋਪਾਧਿਆਏ ਦੀ ਸਿੱਟ ਕਰ ਰਹੀ ਹੈ, ਇੱਕ ਬੜੀ ਹਾਈ ਪਾਵਰਡ ਸਿੱਟ ਹੈ, ਤੁਸੀਂ ਜ਼ਿਕਰ ਵੀ ਕੀਤਾ ਉਹਦਾ। ਉਸ ਤੋਂ ਹੁਣ ਕਿੰਨੀਆਂ ਕੁ ਆਸਾਂ ਉਮੀਦਾਂ ਹੈਗੀਆਂ ਨੇ ਅਤੇ ਲੱਗਦਾ ਵੀ ਇਹ ਸਿਰੇ 'ਤੇ ਪਹੁੰਚਾ ਦੇਣਗੇ ਕੇਸ ਨੂੰ? ਤੁਹਾਡੀ ਵੀ ਗਵਾਹੀਆਂ ਹੋਈਆਂ ਹੈਗੀਆਂ ਨੇ, ਕੀ ਪੂਰੀ ਪੋਜੀਸ਼ਨ ਕੀ ਹੈ ਉਹਦੇ ਬਾਰੇ ਥੋੜ੍ਹਾ ਦੱਸੋ, ਅਤੇ ਹੋਰ ਕਿੰਨਾ ਕੁ ਸਮਾਂ ਤੁਹਾਨੂੰ ਲੱਗਦਾ ਵੀ ਇਹ ਵਾਲੀ ਸਿੱਟ ਲੈਗੀ? ਕਿਉਂਕਿ ਮੈਨੂੰ ਵਿਅਕਤੀਗਤ ਤੌਰ 'ਤੇ ਲੱਗਾ ਕਿ ਬਹੁਤ ਲੰਮਾ ਇਸ ਮਾਮਲੇ ਨੂੰ ਖਿੱਚਿਆ ਗਿਆ, ਕਿਉਂਕਿ ਪੁਲਿਸ ਦੇ ਜਿਹੜਾ ਆਪਣਾ ਅੰਦਰੂਨੀ ਜਿਹੜਾ ਤੰਤਰ ਹੈ ਉਹ ਕਿਤੇ ਨਾ ਕਿਤੇ ਆਪਣੇ ਅਫਸਰ ਦੇ ਖਿਲਾਫ ਕਾਰਵਾਈ ਨਹੀਂ ਚਾਹੁੰਦਾ ਇਸ ਬੰਡਾਲਾ ਫੇਕ ਐਨਕਾਊਂਟਰ ਜਾਂ ਸੁਖਪਾਲ ਸਿੰਘ ਦੇ ਕੇਸ ਦੇ ਵਿੱਚ। ਤੁਹਾਡੀ ਕੀ ਆਸਾਂ ਹੈਗੀਆਂ ਨੇ? ਲਮਕਾਉਂਦੇ ਰਹੇ ਜੀ, ਪੁਲਿਸ ਲਮਕਾਉਂਦੀ ਰਹੀ, ਕਿਉਂਕਿ ਪੁਲਿਸ ਵਾਜ ਗਿਲਟੀ ਆਈ ਥਿੰਕ, ਔਰ ਹੈ ਹੀ ਸੀਗੇ, ਪਤਾ ਸੀ ਇਹਨਾਂ ਨੂੰ ਬੰਦਾ ਜਿਹੜਾ ਮਾਰਿਆ ਉਹ ਬੰਡਾਲਾ ਨਹੀਂ, ਉਹ 98 'ਚ ਸਰਫਿਸ ਤੋਂ ਬਾਹਰ ਆ ਗਿਆ। ਹਾਂਜੀ, ਇੱਕ SSP ਗੁਰਦਾਸਪੁਰ ਜਾਂ ਬਟਾਲੇ ਨੇ ਫੜਿਆ ਸੀ 98 'ਚ, ਉੱਥੇ ਕੇਸ ਪਿਆ। ਮੈਂ ਉਹਨੂੰ ਪੁੱਛਿਆ ਧੋਕੇ ਹਾਂ, ਉਹ ਪੁੱਛਿਆ ਕਿ ਤੁਸੀਂ ਇੱਥੇ ਕੀ ਐਕਸ਼ਨ ਲਿਆ ਜਦੋਂ ਤੁਹਾਨੂੰ ਪਤਾ, ਕਹਿੰਦੇ ਮੈਂ ਗੌਰਮੈਂਟ ਨੂੰ ਦੱਸਦਾ ਸੀਗਾ। ਇਸੇ ਤਰ੍ਹਾਂ ਇੱਕ ਮੀਨਾ ਸੀ, IG ਮੀਨਾ ਰਾਜਸਥਾਨ ਦਾ ਅੰਮ੍ਰਿਤਸਰ, ਉਹਨੂੰ ਵੀ ਪੁੱਛਿਆ, ਕਹਿੰਦਾ ਸਾਨੂੰ ਪਤਾ ਲੱਗਾ ਵੀ ਉਹ ਬੰਡਾਲਾ ਜਿਉਂਦਾ ਅਤੇ ਅਸੀਂ ਗੌਰਮੈਂਟ ਨੂੰ ਇਨਫੋਰਮ ਕਰਤਾ। ਉਹ ਫਿਰ ਛੁੱਟ ਗਿਆ ਬੰਡਾਲਾ 98 'ਚ, ਫਿਰ ਉਹ ਬਿਲਕੁਲ ਲੰਘਾ ਹੋ ਗਿਆ ਕਿ ਮੈਨੂੰ ਤਾਂ ਮਾਰਿਆ ਸੀ ਇਹਨਾਂ, ਹੁਣ ਮੈਂ ਛੁੱਟ ਵੀ ਗਿਆ। ਅਤੇ ਉਹ ਹੁਣ ਕੋਈ ਹੋਮਿਓਪੈਥਿਕ ਮੈਡੀਸਨ ਜਾਂ ਕੋਈ ਕਰਦਾ ਹੈ ਕਾਰੋਬਾਰ ਮਾੜਾ ਮੋਟਾ ਕਰਦਾ। ਕਰਨਲ ਸਾਹਿਬ, ਜਿਹੜੇ ਮੈਡਲ ਹੈਗੇ ਨੇ ਉਹ ਸੰਬੰਧਿਤ ਜਿਹੜੇ ਅਫਸਰ ਹੈਗੇ ਨੇ, ਪਰਮਰਾਜ ਸਿੰਘ ਉਮਰਾ ਨੰਗਲ, ਮੈਡਲ ਤਾਂ ਉਹਨਾਂ ਦੇ ਬਰਕਰਾਰ ਹੈਗੇ ਨੇ, ਇੰਨਾ ਮਾਮਲਾ ਉੱਠ ਗਿਆ, ਇੰਨੀਆਂ ਸਿੱਟਾਂ ਬੈਠ ਗਈਆਂ, ਇੰਨੀਆਂ ਪੜਤਾਲਾਂ ਹੋ ਗਈਆਂ, ਇੰਨੇ ਦਹਾਕੇ ਹੋ ਚੁੱਕੇ, ਲੇਕਿਨ ਮੈਡਲ ਤਾਂ ਬਰਕਰਾਰ ਹੈਗੇ ਨੇ, ਕੀ ਦਰਸਾਉਂਦਾ ਹੈ ਸਰਕਾਰ ਦੀ ਕਾਰਗੁਜ਼ਾਰੀ ਦੇ ਮੁਤਲਕ? ਵਾਪਸ ਲਏ, ਪ੍ਰਮੋਸ਼ਨਾਂ ਦਿੰਦੇ ਰਹੇ, ਮੈਡਲ ਦਿੰਦੇ ਰਹੇ। ਇਹ ਹੁਣ ਗੌਰਮੈਂਟ ਨੂੰ ਪਤਾ, ਮੈਂ ਕੀ ਕਮੈਂਟ ਕਰਾਂ, ਇਹ ਗਲਤ ਕੰਮ ਹੈ। ਆਈ ਥਿੰਕ, ਮੇਰਾ ਖਿਆਲ ਹੈ ਕਿ ਅਗਰ ਇਨਕੁਆਇਰੀ ਠੀਕ ਹੋ ਗਈ ਤਾਂ ਇਹਨੂੰ ਸਜ਼ਾ ਹੋਏਗੀ, ਇਹ ਲੈ ਜਾਏਗਾ। ਹੁਣ ਤਾਂ ਸਸਪੈਂਡਿੰਗ ਹੈ, ਵਿਲ ਬੀ ਚਾਰਜ ਸ਼ੀਟਡ।
क्योंकि कोई उसकी डिफेंस की कोई बहुत ही गल नहीं बनती मेरे हिसाब न अगे हूँ कानून आना होंगे। सो कर्नल साहब बहुत बहुत धन्यवाद, तुसी इन्ना समा कढ़िया ते पूरी गलबात नू जिन्ने विस्तार दे नाल साडे नाल कीता, ते इह धन्नवाद सिर्फ इस गलबात लई नहीं बल्कि उस जद्दोजहद लई है, उस लड़ाई लई है, उस संघर्ष लई है जो कि तुसी अपने कारकुना दे नाल या अपने माझा एक्स सर्विसमैन दे सबका फौजियां दी बनी जत्थेबंदी दे नाल लड़िया। क्योंकि साडा सैल्यूट थोनू है, साडा सलाम थोनू है, क्योंकि थोड़े वर्गे किरदार या क्रूसेडर जिस समाज दे विच नहीं हुंदे उसका निगार लगातार हुंदा जांदा है। सब तो दुख ते अफसोस की गल तो यह है भी एड्डी लंबी चौड़ी लड़ाई, एड्डे वड्डे वड्डे थोड़े वर्गे रोल मॉडल होने के बाद भी साडे समाज दे विच इंसाफ ना दी चीज़ अजे भी नज़र नहीं आई है। लेकिन फिर भी थोड़े जज्बे नू सलाम है, थोड़ी उन्हां तमाम कोशिशों नू सलाम है जो कि तुसी इन्ने साल कीतियां, ते उस दे विच बहुत ही हद तक दोषियों नू सजावां दवाइयां भी जेलां च भेजिया भी, ते आने वाले समय दे विच भी उम्मीद करते हैं भी जिहड़े होर मामले लंबित पए ने उन्हां दे विच भी इंसाफ होएगा। बहुत बहुत धन्नवाद इस प्रोग्राम दे विच इस स्पेशल रिपोर्ट दे विच साडा साथ देने लई ते साडा सानूं अपना समा देने लई धन्नवाद बहुत बहुत। सो ए सन कर्नल गुरबीर इंदर सिंह संधू, ओह क्रूसेडर जिसने की लड़ाई लड़ी अजीत सिंह पूले के खिलाफ, ते सुखपाल सिंह दे परिवार लई ओह इंसाफ दी लड़ाई अज तक वह लड़ते आ रहे हैगे ने। उम्र तुसी देख ली है लेकिन जज्बे दे विच बिल्कुल भी निगार नहीं आया है। साडा सलाम है ऐसे क्रूसेडर्स नूं, उम्मीद करांगे अज दे इस शो ने कुछ नवा जिहड़ा जिहड़ी डायमेंशन है मेरे इस चैनल नूं भी दित्ती होएगी, ते थोड़ी सोच ते समझ दे विच भी कुछ होर वादा होया हैगा उह चीज़ां तो जो कि मैं पहला भी इन्हां मामलां इन्हां केसां दे मुतलक कर चुका है। विराम दिंदे वीडियो नूं, बहुत बहुत धन्यवाद। रितेश लखिया अनप्लग नाल बने रहो, सबसक्राइब करते रहो ते शेयर करते रहो जे कंटेंट ठीक लगे। धन्यवाद।